सत श्री अकाल जी, न्यूज़ एशिया पंजाबी देख रहे हो तुसी ते मैं हाँ कुलवंत सिंह। लंघे दिनी असी तुहानू हनी कुमार जी नू तुहाडे रूबरू करवाया सी। हनी कुमार जी रविंदर सेन जी दे पेशेंट सीगे, इन्हां ने उन्हां तों कोचिंग लई ते अज एक्सपर्ट बन चुके ने। आपां लंघे दिनी इन्हां तों एक अजिही वीडियो दे संबंध विच गाउट दे विच उहदी जानकारी लई सी। गाउट की हुंदा ते किद्दां गाउट नू जिहड़ा उह ठीक कीता जा सकदा, यूरिक एसिड दे विच थोड़ी जानकारी उहदे विच उह वी लई सी। अज आपां हनी कुमार जी तों एक अजिही जानकारी तुहाडे रूबरू करवा रहे हां जिहड़ी कि तुसीं सुणन तों बाद हैरान हो जाओगे। शुगर, मधुमेह या डायबिटीज़, इन्हां दा इह कहिणा है कि इह बीमारी नहीं हैगी, इह बीमारी नहीं हैगी, पर इहदे बावजूद भी इह अजिही बीमारी है, इह अजिही चीज़ है जिहदे नाल सैकड़े लोग अपनियां जानां गवा रहे ने, अपने अंग कटवा रहे ने, अन्ने हो रहे ने, किडनियां खराब करवा रहे ने, और पता नहीं बॉडी दे अंदर कित्थे कित्थे की विकार हो रहा। फिर ही क्यों कह रहे ने बीमारी नहीं हैगी, आप इन्हां दे मुँह तो जानते हैं। हनी कुमार जी, तुहाडा न्यूज़ एशिया पंजाबी ते बहुत बहुत स्वागत। नमस्कार जी। हनी कुमार जी, शुगर, मधुमेह और डायबिटीज़ एक अजिहा रोग है कि मैं बहुत सारे डॉक्टर्स दे नाल इंटरव्यूज़ की, तो ईवन दैन कि कुछ एक्सपर्ट्स ने तो इतों तक कहता कि साढ़े मुताबिक इस तो वड्डी बीमारी जिहड़ी है वह धरती दे उत्ते कोई नहीं हैगी। तुसीं कह रहे हो बीमारी नहीं हैगी। बिल्कुल। सब तो पहला मैं दसदा कि अज का जो भी क्वेश्चन आंसर है मैं थोड़े तो ही जवाब दवाऊंगा। देखो, बीमारी की होंगी है जी, सीधी आई हो जी, किसी वाया आई हो बीमारी नहीं होंगी। फॉर एग्जाम्पल मैं पूछना थोनू बुखार कदों होया सी? बुखार जदों कदे वायरल वगैरह होंदा कुछ, इदा नहीं भी तुसी सवेरे उठे भी मैनू बुखार है? नहीं, हमेशा बुखार उदो होंदा जो शरीर च किते ना किते इन्फेक्शन हो गई। मान लो टोंसिल्स हो गए, बुखार हो गया, टाइफाइड होए, बुखार होया। बॉडी दे एक प्रोटेक्टिव मकैनिज़म है जिसे थ्रू बॉडी ब्लड नू हीट करती है ताकि वायरस उस किल हो जाए, बॉडी ब्लड नू हीट करती है ताकि उस ब्लड का फ्लो वज जाए, लीवर सर्कुलेट जल्दी करे तो वायरस नू लीवर डिटॉक्स कर सके। इवें ही जो शुगर है ये भी एक बॉडी का प्रोटेक्टिव मकैनिज़म है, वो आप देखते हैं किमें बीमारी नहीं, एक सिम्पटम हैगा। शुगर दो तरह की होंगी है, टाइप वन तो टाइप टू, दोनों ही कह रहे हो भी ये बीमारी नहीं हैगी? नहीं, देखो जी टाइप वन है वो तो एक ऑटोइम्यून डिसीज़ है, उस पैनक्रिया इंसुलिन बना ही नहीं रहा, उस बारे कुछ नहीं किया जा सकता, वो भी आप बाद डिस्कस कर सकते हैं। लेकिन जो आप टाइप टू जिस 90% पॉपुलेशन घिरी हुई है, जिस लोग त्राही त्राही कर रहे हैं, वो टाइप टू के बारे आप गल करांगे। मेन टाइप टू दे विच शुगर जिहड़ी है वह बॉडी के अंदर आपां कुछ खाधा तो शुगर जिहड़ी वह वध गई, ग्लूटन जिहड़ा वह वध गया, तो उस तो बाद जिहड़ा अगे वो बॉडी के अंदर सारा सर्कुलेट होया, शुगर गई सैल कोल गई, सैल ने इनकार करता, वो कढ़न की प्रोसैस शुरू होया, वध तो वध लगातार चलता रहा, तो वह फैटी लीवर हो गया, कुछ होर प्रॉब्लम आनी शुरू हो गया। ये आप कई बार डिस्कस कर चुके हैं, ये प्रोसेस है, ये वेल नोन फैक्ट्स है। इस बारे आप कोई चर्चा नहीं करनी, इस बारे नहीं आप कुछ करेंगे, ताई ये फटाफट आ भी बोलता भी आ की प्रोसीजर है, ऊपर अंदरों खादा मतलब शुगर शुगर वधी, इंसुलिन वध्या, वो शुगर गया लै गया सैल कोल गया, प्रसादा जी कहिंदा असीं नहीं लैंदे, उन्हें जाके मैसेज दिता सेंटर नर्वस सिस्टम नूं भी भाई साहब ये तो लैंदे नहीं कोई भी, वो कहिंदा फटाफट बाहर कढ़ो। बाहर कढ़न की प्रोसेस वास्ते पंज अंग ने, फटाफट मैं दसदा ना, पंज अंग ने, पंजां अंगां दे उत्ते सब तो ज़्यादा स्ट्रैस पैंदा, तो जदों वो आप खाणों नहीं हटते, बार बार खाई जन्ने खाई जन्ने खाई जन्ने, उत्थों वाला सारा सिस्टम शुरू होंदा। हाँ जी हाँ, बिल्कुल मैं थोड़े पूरा सहमत हाँ। शुगर दे विच थोड़े हिसाब नाल, चलो जिवें तुसीं इन्नी जानकारी दित्ती, शुगर दे विच की प्रॉब्लम की हुंदी है? शुगर दे विच प्रॉब्लम जिहड़ियां ने वो कई तरह दियां प्रॉब्लम है, मल्टीपल प्रॉब्लम शुरू हो जांदियां ने शुगर दे, शुगर तो ही सब तो पहला है भी आपां कदों कहिंदे भी बंदे नूं शुगर है, जदों उहदी जिहड़ा बॉडी दा मीटर दसना शुरू कर दिंदा भी शुगर है, अदरवाइज़ शुगर उहदे अंदर हुंदी। बिल्कुल बिल्कुल, भी ब्लड ग्लूकोज जदों 110 120 180 हायर दैन दैट हो जाए, उसनूं आपां ब्लड शुगर कहिंदे हां। क्या ब्लड शुगर अपने आप वध गई? नहीं, उह तां आपणा आपणियां नलैकियां ने। बिल्कुल बिल्कुल, यही आपां नलैकियां देखदे हां कि की है। देखो नलैकियां नहीं है, इग्नोरेंस है या अन अवेयरनैस की गल हैगी है, किसी नूं आपां दोष नहीं दे सकते, समाज ही अपना जिम्मेदार बनिया होया। जे आपां बैकएंड ते चलीए, एक बंदा उठ्या ठीक है, दूजा बंदा
मैं हिसाब ना जिसने हिसाब ना मैं पेशेंट देखे हैं कोई भी बंदा इवें नहीं गया भी मैं अपनी ठीक ठाक है उठाया भी मैं अपनी शुगर चेक करा के रहा इवें नहीं कोई होया वो जो कोई ब्लड डोनेशन देंगे उत्थे देखा शुगर निकले जो उन्होंने कोई मैडिकल प्रोसीजर होना सी ऑपरेशन होना सी कुछ होना सी ब्लड टेस्ट उदों शुगर निकले जो कोई जख्म नहीं ठीक हो रहा सी उदों ब्लड शुगर निकले बहुत ज़्यादा बंदे कोई प्रॉब्लम सी थकावट सी बंदा गिरा रहिंदा सी फिर बंदे ने टेस्ट कराए उदों निकले मतलब कि सीधी तौर पर इवें नहीं भी बंदा उठा तो कहें मैं शुगर मैं चेक करा रहा क्यों बंदा कहता मैं बिल्कुल ठीक ठाक हाँ इवें नहीं कभी होया उदों भी होंदा जो बंदा हस्पताल जाता तो हस्पताल वाले ग्लूकोज लाते हैं तो फिर तुम्हें शुगर हो जाती है क्योंकि पहला बॉडी रजिस्टेंस बनी भी होंगी है शुगर जी अंदर तो उदू बाद जो शुगर निकल आते कहना भी शुगर बढ़ गई देखो ये भी एक रीजन होंगे कोई माड़ी मेडिकल प्रोसीजर कराना है डेंटल प्रोसीजर कराना कोई भी मेडिकल रिलेटेड प्रोसीजर होना है मीनस ऑपरेशन होना है तो उस सब तो पहला सारा टेस्टिंग होंगी हैगी बड़ी सब ठीक ठाक उदों ही पता लगता है क्यों हूँ आम तौर पर मैं देखे बंदा मैं पूछा थोड़ा किमें शुगर पता लग मैं बहुत सारे बंद का सर्वे किया थोड़ा किमें पता लगे शुगर पेशेंट आते कुछ नहीं मैं तो चक्कर आने लगे मैं चक्कर खा गिर गया कुछ नहीं मैं तो उठे नहीं जा रहा मेरे जख्म नहीं ठीक हो रहे थे मेरे ये नहीं हो रहे थे कभी हमेशा शुगर बाय प्रोडक्ट के ही आई है सीधा ही नहीं भी मैं खरा आई शुगर तो शुगर निकले कोई मैंने कहना 600 शुगर निकले कोई कहना 400 शुगर भी निकले 400 शुगर भी सी पेशेंट की ता भी वो ठीक ठाक चली जा रहा है जो मेडिकल प्रोसीजर ना कराना तो चली भी जाता इसका मतलब कि यह शुगर तो अंदर चल रही सी हूँ आप देखिए भी जिमें 400 शुगर या 180 शुगर या 100 प्लस शुगर या 120 जो भी शुगर है वो हो ही क्यों शुगर बदन का जो भी आप खाया खाना खाना अपना जाके ग्लूकोज कन्वर्ट होया उसने बॉडी ने आलदी ने इंसुलिन बनाई जिम्मे डिटेल दस आप उस नहीं जानते बॉडी ने इंसुलिन बनाई पर की होया अपना जो लाइफ स्टाइल हैगा वह की हैगा सवेरे उठे बैटी ले ली फिर नहा दोगे रस चाह नाल दो रस ले ले थोड़ी देर बाद ब्रेकफास्ट ले लिया थोड़ी देर बाद फिर चाह ले ली या कुछ पापड़ शापड़ खा ले फिर फ्रूट खा लिया फिर लंच हो गया फिर शाम में ईवनिंग टी होगी फिर ईवनिंग टी नाल दो बिस्कुट हो गए फिर डिनर हो गया मीनस होल डे मंचिंग होल डे मूँह चलता ही रहा चारा मशीन बनाती अंदर बिल्कुल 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 तो इस दे विच स्पेशली जो पंजाबी खाना या इंडियन खाना उस दे विच की खासियत की है कि शुगर दे कार्बोहाइड्रेट्स लपेटे ही हुए हैं मान लो सिर उठे चाह उस भी दुध च भी कार्ब्स हैं चीनी च भी कार्ब्स हैं फिर नहा के चाह तो रस लेते उस भी चाह कार्ब्स हैं ब्रेकफास्ट परौंठे मक्खन उस भी चाह तो कार्ब्स हैं केड़ी जी चक्को उस कार्ब्स नहीं है इवें तो खाना हैगा जबकि जो अपनी मेडिकल रिकमेंडेशन है भी अपन सिर्फ पर डे 5 ग्राम चीनी चाहिए होंगी है 5 ग्राम हाँ पर हाँ ग्लूकोज अपन चाहिए पर आप 150-250 ग्राम पर डे ले रहे हैं इन्ना ही ग्राम एट ए टाइम बॉडी के चाहिए होंगे 5 से 6 लीटर के एट ए टाइम रहनी चाहिए वो घटनी नहीं चाहिए मीनस अपनी रिक्वायरमेंट है 5 ग्राम और दूजी गल है बॉडी जे आप नहीं भी खाते ना बॉडी को एक प्रोसैस हैगा ग्लूकोनियोजेनेसिस उस बना लेंदी है वो इन्नी वरी वाली भी गल नहीं हैगी इस तुला आप ही 250-300 ग्राम शुगर खा जाने है जिद 5 ग्राम चाहिए 250 ग्राम खा रहे हैं सब तो बड़ा बलेंडर यही हो गया दूसरी गल है जो आप इन्नी बारी खाते हैं जो भी आप खा रहे हैं आप मूँह कुछ खाया खाने लिए खोलिया चवाया नाल दी नाल बॉडी ने एक मास्टर ग्लैंड पे चोटी उसने हार्मोन सिक्रीट करा देना भाई कुछ आया इसको हजम करो बॉडी शुगर डाउन जानी चाहिए है इंसुलिन सिक्रीट करो हूँ इंसुलिन सिक्रीट हो रही है मैं एक एग्जाम्पल की तौर पर समझाना यह सैल है जिम्मे तुम्हें समझाया क्योंकि मैं दोबारा फिर रिव्यू करना चाहूँगा यह सैल है इस पर रिसैप्टर है जितने इंसुलिन काम करती है हूँ इंसुलिन आई इसने सैल में खोलता खाना सैल के अंदर चला गया पर आप की करें एक प्रोसैस नॉर्मल प्रोसैस है दिन बंद 2-3 बार खाया इमें चलेगा पर की है सवेरे उठे फिर खुल गया फिर चाह नहा के फिर ब्रेकफास्ट फिर लंच और सारा दिन सैल खुला ही जा रहा है एक अखीर क्या होंगे सैल ब्लॉक हो जाता है एक प्रोटेक्टिव मैकेनिज्म है क्योंकि इन्नी ज़्यादा शुगर इस सैल नूं डेड कर देगी शुगर डैमेजिंग है तो डेड करने बॉडी ने प्रोटेक्टिव मैकेनिज्म की है ब्लॉक करते रिसेप्टर्स नूं हुण इंसुलिन आ रही है तो वो रिसेप्टर कम नहीं कर रहे ब्लॉक हो गए इसनों आप इंसुलिन रजिस्टेंस भी कहने हैं हूँ क्योंकि हारमोन है इंसुलिन मास्टर ग्लैंड थायराइड देख रहा भी इंसुलिन गई है पर ग्लूकोज बॉडी चुम ही फिर रहा है वो पैनक्रियाज में होर मैसेज सिक्रीट कर रही है भी होर मैसेज भेज तेरी इंसुलिन ने कम नहीं किया या बनी नहीं की जो भी है
ਪੈਨ ਕਿ ਹੋਰ ਮੈਸੇਜ ਹੋਰ ਇੰਸੂਲਿਨ ਬਣਾ ਰਿਹਾ ਹੁਣ ਕਿਤੇ ਤਾਂ ਬੋਡੀ ਨੂੰ ਮੰਨ ਲਓ ਫੋਰ ਐਗਜ਼ਾਮਪਲ 5 ਗ੍ਰਾਮ ਇੰਸੂਲਿਨ ਚਾਹੀਦੀ ਸੀ ਪਰ ਡੇ ਹੁਣ ਉੱਥੇ ਬਣ ਗਈ 300 ਗ੍ਰਾਮ ਕਿਉਂ ਬੋਡੀ ਦਰਦ ਦਰਦ ਬੰਬਾਰਡਮੈਂਟ ਹੋ ਰਹੀ ਹੈ ਉਰੇ ਸੈੱਲ ਨੇ ਬਲੋਕ ਕਰਤਾ ਸੈੱਲ ਉੱਪਰ ਡਬਲ ਨੁਕਸਾਨ ਹੋਇਆ ਇੱਕ ਤਾਂ ਇੰਸੂਲਿਨ ਬਹੁਤ ਜ਼ਿਆਦਾ ਸਕ੍ਰੀਟ ਹੋ ਗਈ ਇੱਕ ਸੈੱਲ ਨੂੰ ਜਿਹੜੀ ਨਿਊਟ੍ਰੀਸ਼ਨ ਚਾਹੀਦੀ ਸੀ ਉਹ ਵੀ ਨਹੀਂ ਉਸਨੂੰ ਮਿਲੀ ਵੀਕਨੈਸ ਵੀ ਆਈ ਅਤੇ ਨਿਊਟ੍ਰੀਸ਼ਨ ਇੰਸੂਲਿਨ ਵੀ ਜ਼ਿਆਦਾ ਹੋ ਗਈ ਹੁਣ ਇੰਸੂਲਿਨ ਉਰੇ ਕੰਮ ਨਹੀਂ ਆਈ ਤਾਂ ਇੱਕ ਤਰ੍ਹਾਂ ਦੇ ਇਹ ਆਪਾਂ ਕਹਿੰਦੇ ਬੋਡੀ ਦੇ ਵਿੱਚ ਜ਼ਹਿਰੀਲਾ ਸੱਪ ਆਪਾਂ ਟੋਕਸਿਕ ਕੈਮੀਕਲ ਛੱਡਿਆ ਹੋਇਆ ਜ਼ਹਿਰੀਲਾ ਸੱਪ ਦੀ ਤਰ੍ਹਾਂ ਕਹਿ ਲਓ ਹੁਣ ਇੰਸੂਲਿਨ ਬੋਡੀ ਦੇ ਵਿੱਚ ਫਿਰ ਰਹੀ ਹੈ ਇੰਸੂਲਿਨ ਨਹੀਂ ਟੋਕਸਿਕ ਹੈ ਬੋਡੀ ਨੂੰ ਰਿਕੁਆਇਰਮੈਂਟ ਹੈ ਪਰ ਇੱਕ ਖਾਸ ਤਾਦਾਦ ਦੇ ਵਿੱਚ ਹੁਣ ਇਹ ਹਾਈਸਟ ਰੇਂਜ 'ਚ ਆ ਗਈ ਤਾਂ ਇਹ ਕਿਤੇ ਵੀ ਜਾਏਗੀ ਜਿੱਥੇ ਵੀ ਜਾਏਗੀ ਉੱਥੇ ਹੀ ਇਸਨੇ ਟੋਕਸਿਕ ਕੰਮ ਕਰ ਦਿੰਦੇ ਆ ਸਭ ਤੋਂ ਪਹਿਲਾਂ ਅਟੈਕ ਬ੍ਰੇਨ 'ਤੇ ਕਰਦੀ ਹੈ ਬ੍ਰੇਨ 'ਤੇ ਕੀ ਕਰਦੀ ਹੈ ਬ੍ਰੇਨ ਫੋਗ ਬੰਦੇ ਦੀ ਥਿੰਕਿੰਗ ਕਲੀਅਰ ਨਹੀਂ ਹੁੰਦੀ ਉਹ ਕਨਫਿਊਜ਼ ਰਹਿੰਦੇ ਮੈਂ ਕੀ ਕਰਾਂ ਭੁੱਲਣ ਸ਼ਕਤੀ ਐਲਜ਼ਾਈਮਰ ਡਿਜ਼ੀਜ਼ ਹੋਰ ਬ੍ਰੇਨ ਫੋਗ ਨਰਵ ਡੈਮੇਜ ਫਿਰ ਅੱਖਾਂ ਦੇ ਡੈਮੇਜ ਕਰਨ ਲੱਗ ਜਾਂਦੀ ਹੈਗੀ ਹੈ ਰੈਟੀਨੋਪੈਥੀ ਮੀਨਸ ਅੱਖਾਂ ਦੇ ਨਰਵਸ ਡੈਮੇਜ ਧੁੰਦਲਾ ਔਰ ਬਲਾਈਂਡਨੈਸ ਫਿਰ ਹੈ ਹਾਂ ਹਾਂ ਬਿਲਕੁਲ ਇਹ ਸਾਰੇ ਹੋਰ ਬੈਲੀ ਫਿਰ ਦੂਸਰਾ ਬੰਦਾ ਭੁੱਖ ਬੰਦੇ ਦੀ ਇਮੇਜ ਭੁੱਖਾ ਭੁੱਖਾ ਰਹਿਣ ਲੱਗ ਜਾਂਦਾ ਦੂਸਰੀ ਗੱਲ ਹੈ ਉਸ ਨੂੰ ਸੈਟਿਸਫੈਕਸ਼ਨ ਨਹੀਂ ਹੁੰਦੀ ਮਤਲਬ ਕਿ ਬੇਸਿਕ ਗੱਲ ਹੈ ਇੰਸੂਲਿਨ ਜਿੱਥੇ ਵੀ ਜਾ ਰਹੀ ਹੈ ਕਿਡਨੀ 'ਤੇ ਜਾ ਰਹੀ ਹੈ ਉੱਥੇ ਨੈਫਰੋਪੈਥੀ ਕਿਡਨੀ ਡੈਮੇਜ ਕਰਦੀ ਹੈ ਹਰ ਜਗ੍ਹਾ ਡੈਮੇਜ ਕਰਦੀ ਜਾ ਰਹੀ ਹੈ ਇੰਸੂਲਿਨ ਔਰ ਇਹ ਜਿਹੜੀ ਸ਼ੂਗਰ ਆਪਾਂ ਅੱਜ ਡਾਇਗਨੋਸ ਕੀਤੀ ਹੈ ਇਸ ਨੂੰ 15-20 ਸਾਲ ਪਹਿਲਾਂ ਸਟਾਰਟ ਹੋ ਗਏ ਸੀ ਇਸਦਾ ਬੀਜ ਬੀਜਿਆ ਗਿਆ ਸੀਗਾ 10 ਸਾਲ ਤਾਂ ਹੋ ਹੀ ਜਾਂਦੇ ਨੇ ਹਾਂ 10-15-20 ਸਾਲ ਲੱਗ ਜਾਂਦੇ ਹੈਗੇ ਆ ਕਿਉਂਕਿ ਦੇਖਣਾ ਕਿੰਨਾ ਖਤਰਨਾਕ ਉਸਦਾ ਲਾਈਫ ਸਟਾਈਲ ਹੈ ਅਤੇ ਜਿਵੇਂ ਹੁਣ 10-15 ਸਾਲ ਪਹਿਲਾਂ ਹੁਣ ਉਹ ਇੱਧਰੋਂ ਮੈਂ ਦੱਸਿਆ ਸੀ ਇੰਸੂਲਿਨ ਬਲੋਕ ਹੋ ਗਈ ਠੀਕ ਹੈ ਨਾ ਹੁਣ ਜਦੋਂ ਇਸ ਨੂੰ ਆਪਾਂ ਮੈਡੀਕਲ ਟਰਮੀਨੋਲੋਜੀ ਇੰਸੂਲਿਨ ਰਜਿਸਟੈਂਸ ਕਹਿੰਦੇ ਹੈਗੇ ਹੁਣ ਇੰਸੂਲਿਨ ਰਜਿਸਟੈਂਸ ਮੀਨਸ ਹਾਇਰ ਅਮਾਊਂਟ ਆਫ ਇੰਸੂਲਿਨ ਜੋ ਆਪਣੀ ਬੋਡੀ 'ਚ ਨਹੀਂ ਚਾਹੀਦੀ ਸੀ ਉਹ ਫਿਰ ਰਹੀ ਹੈ ਬੋਡੀ 'ਤੇ ਸਰਕੂਲੇਟ ਕਰ ਰਹੀ ਹੈ ਆਪਣੇ ਕੋਲ ਐਸੇ ਇਸ ਟਾਈਮ ਕੋਈ ਪ੍ਰੋਸੀਜਰ ਨਹੀਂ ਜਿਹੜਾ ਆਪਾਂ ਇੰਸੂਲਿਨ ਡਾਕਟਰ ਕੋਲ ਜਾਂਦੇ ਹਾਂ ਉਹ ਸ਼ੂਗਰ ਤਾਂ ਚੈੱਕ ਕਰਾਉਂਦਾ ਪਰ ਇੰਸੂਲਿਨ ਕਦੇ ਨਹੀਂ ਚੈੱਕ ਕਰਾਉਂਦਾ ਵੀ ਤੁਹਾਡੀ ਸ਼ੂਗਰ ਬਲੱਡ 'ਚ ਇੰਸੂਲਿਨ ਕਿੰਨੀ ਹੈ ਪਰ ਜਿਹੜੀ ਇੰਸੂਲਿਨ ਫਿਰ ਰਹੀ ਹੈਗੀ ਹੈ 10-15 ਸਾਲ ਪਹਿਲਾਂ ਇੰਸੂਲਿਨ ਡੈਮੇਜ ਸਟਾਰਟ ਕਰਤਾ ਹੁੰਦਾ ਬ੍ਰੇਨ 'ਤੇ ਹੌਲੀ ਹੌਲੀ ਡੈਮੇਜ ਫਿਰ ਹੌਲੀ ਹੌਲੀ ਅੱਖਾਂ 'ਤੇ ਡੈਮੇਜ ਹੌਲੀ ਹੌਲੀ ਭੁੱਖ 'ਤੇ ਡੈਮੇਜ ਹੌਲੀ ਹੌਲੀ ਕਿਡਨੀ 'ਤੇ ਡੈਮੇਜ ਹੌਲੀ ਨਰਵਸ 'ਤੇ ਡੈਮੇਜ ਮਸਲਸ 'ਤੇ ਡੈਮੇਜ ਹਰ ਜਗ੍ਹਾ ਡੈਮੇਜ ਹੋਣਾ ਸਟਾਰਟ ਹੋ ਜਾਂਦਾ ਹੈਗਾ ਮੀਨਸ ਫਿਰ ਬੋਡੀ ਇਹ ਵੀ ਦੇਖ ਰਹੀ ਹੈਗੀ ਹੈ ਇੰਸੂਲਿਨ ਬਣ ਰਹੀ ਹੈ ਬਣੀ ਹੋ ਜਾ ਰਹੀ ਹੈਗੀ ਹੈ ਉਸਦਾ ਕੋਈ ਹੱਲ ਨਹੀਂ ਦਿਖ ਰਿਹਾ ਅਖੀਰ ਦੇ ਵਿੱਚ ਕਿਹਾ ਕਿ ਪੈਨਕ੍ਰੀਆਸ ਵੀ ਇੰਸੂਲਿਨ ਬਣਾਉਣਾ ਛੱਡ ਦਿੰਦਾ ਉਹ ਹੋਰ ਇੰਸੂਲਿਨ ਵੱਧ ਜਾਂਦੀ ਹੈ ਅਤੇ ਗਲੂਕੋਜ਼ ਵੱਧ ਜਾਂਦਾ ਫਿਰ ਆਪਾਂ ਦੇਖਦੇ ਹਾਂ ਕਿ ਬੋਡੀ ਇੱਕ ਦਿਨ ਚੱਕਰ ਖਾ ਗਿਰਦੀ ਹੈ ਔਰ ਇੰਸੂਲਿਨ ਸ਼ੂਗਰ ਉਸੇ ਡਿਟੈਕਟ ਹੁੰਦੀ ਹੈਗੀ ਹੈ ਇਹ ਬੇਸਿਕ ਪ੍ਰੋਸੈਸ ਹੈਗਾ ਤਾਂ ਬੇਸਿਕ ਜੋ ਮੇਰਾ ਕਹਿਣਾ ਹੈਗਾ ਡਾਇਟਰੀ ਸਾਇੰਸ ਦਾ ਕਹਿਣਾ ਹੈਗਾ ਉਹ ਇਹ ਹੈਗਾ ਕਿ ਜੋ ਸ਼ੂਗਰ ਹੈ ਸ਼ੂਗਰ ਪ੍ਰੋਬਲਮ ਨਹੀਂ ਹੈ ਇੰਸੂਲਿਨ ਰਜਿਸਟੈਂਸ ਪ੍ਰੋਬਲਮ ਹੈ ਇੰਸੂਲਿਨ ਦੀ ਬਲੋਕੇਜ ਪ੍ਰੋਬਲਮ ਹੈ ਇੰਸੂਲਿਨ ਦੇ ਕੰਮ ਨਾ ਕਰਨ ਦੀ ਸ਼ਕਤੀ ਪ੍ਰੋਬਲਮ ਹੈ ਸ਼ੂਗਰ ਅੱਜ ਦੀ ਸਾਇੰਸ ਦੇ ਵਿੱਚ ਕਿਆ ਹੋ ਰਿਹਾ ਹੈਗਾ ਆਪਾਂ ਸ਼ੂਗਰ ਟ੍ਰੀਟ ਕਰੀ ਜਾ ਰਹੇ ਹਾਂ ਉਹ ਉਮੀਦ ਹੀ ਗੱਲ ਹੈ ਵੀ ਬੰਦੇ ਨੂੰ ਟਾਈਫਾਇਡ ਹੈ ਬੰਦੇ ਨੂੰ ਟੋਨਸਿਲਸ ਹੈ ਬੁਖਾਰ ਹੋਇਆ ਉਸਨੂੰ 102 ਜਾ ਕੇ ਉਸਨੇ ਸਿੰਪਲ ਕੋਈ ਬੁਖਾਰ ਦੀ ਟੇਬਲੇਟ ਲੈ ਲਈ ਬੁਖਾਰ ਤਾਂ ਉਤਰ ਗਿਆ ਕਿਆ ਆਪਾਂ ਨੇ ਉਸਦਾ ਟਾਈਫਾਇਡ ਹੈਂਡਲ ਕੀਤਾ ਨਹੀਂ ਕਿਆ ਆਪਾਂ ਉਹਦਾ ਟੋਨਸਿਲ ਹੈਂਡਲ ਕੀਤਾ ਨਹੀਂ ਫਿਰ ਪ੍ਰੋਬਲਮ ਤਾਂ ਅੰਦਰ ਉੱਥੇ ਬੈਠੀ ਹੈ ਪਰ ਜੋ ਬੁਖਾਰ ਹੋਈ ਜਾ ਰਿਹਾ ਆਪਾਂ ਉਸਨੂੰ ਹੈਂਡਲ ਕਰੀ ਜਾ ਰਹੇ ਹਾਂ ਜੋ ਆਪਾਂ ਕਰ ਰਹੇ ਹਾਂ ਉਹ ਵੀ ਇਹੀ ਕਰ ਰਹੇ ਹਾਂ ਮੈਡੀਕਲ ਸਾਇੰਸ ਦੇ ਵਿੱਚ ਕਿ ਸ਼ੂਗਰ ਦੇ ਵਾਸਤੇ ਗੋਲੀਆਂ ਸ਼ੂਗਰ ਵਾਸਤੇ ਇੰਜੈਕਸ਼ਨ ਦੇਈ ਜਾ ਰਹੇ ਹੈਗੇ ਆ ਜਿਹੜੀ ਸ਼ੂਗਰ ਉਹ ਸ਼ੂਗਰ ਨੂੰ ਤਾਂ ਹੈਂਡਲ ਜੋ ਬੇਸਿਕ ਰੀਜਨ ਹੈਗਾ ਵੀ ਇੰਸੂਲਿਨ ਰਜਿਸਟੈਂਸ ਕਿਉਂ ਹੋਈ ਇੰਸੂਲਿਨ ਕੰਮ ਕਿਉਂ ਨਹੀਂ ਕਰੀ ਉਸ ਚੀਜ਼ ਨੂੰ ਹੈਂਡਲ ਕਰੀਏ ਹੁਣ ਦੇਖਿਆ ਜਾਏ ਜੇ ਸ਼ੂਗਰ ਦੀ ਮੈਡੀਕੇਸ਼ਨ ਵੀ ਹੈ ਆਪਾਂ ਕਿਸੇ ਨੂੰ ਪੁੱਟ ਡਾਊਨ ਨਹੀਂ ਕਰ ਰਹੇ ਇਹ ਕੀ ਕੰਮ ਕਰਦੇ ਹੈਗੇ ਆ ਜਾਂ ਤਾਂ ਇਹਨਾਂ ਦਾ ਕੰਮ ਹੁੰਦਾ ਵੀ ਇੰਸੂਲਿਨ ਹੋਰ ਵਧਾਓ ਪੈਨਕ੍ਰੀਆਸ ਆਲਰੇਡੀ ਇੰਸੂਲਿਨ ਵਧਾਉਣੀ ਛੱਡ ਗਿਆ ਉਹ ਕਹਿੰਦੇ ਹੋਰ ਵਧਾ ਉਸ ਨੂੰ ਜ਼ਬਰਦਸਤੀ ਕੰਮ 'ਤੇ ਲੈਂਦੇ ਪੈਨਕ੍ਰੀਆ ਨੂੰ ਪਹਿਲਾਂ ਹੀ ਇੰਸੂਲਿਨ ਜ਼ਿਆਦਾ ਸੀ ਇੰਸੂਲਿਨ ਹੋਰ ਵੱਧ ਗਈ ਪ੍ਰੋਬਲਮ ਹੋਰ ਐਗਰਾਵੇਟ ਹੋ ਗਈ ਇਹ ਤਾਂ ਉਮੀਦ ਹੋ ਗਿਆ ਨਾ ਵੀ ਅੱਗ ਬੁਝਾਉਣੀ ਸੀ ਘੀ ਨਾਲ ਆਪਾਂ ਅੱਗ ਬੁਝਾ ਰਹੇ ਹਾਂ ਜਾਂ ਤੇਲਾਂ ਲੱਗ ਬੁਝਾ ਰਹੇ ਹਾਂ ਅੱਗ ਬੁਝਣ ਦੀ ਵਜ੍ਹਾ ਹੋਰ ਭਾਂਬੜ ਵੱਜਦੇ ਹੈਗੇ ਆ ਇਹ ਇਵੇਂ ਦੀ ਗੱਲ ਹੋ ਗਈ ਫਿਰ ਦੂਸਰੀ ਗੱਲ ਹੈਗੀ ਹੈ ਕੁਛ ਮੈਡੀਕੇਸ਼ਨਸ ਹੈਗੀਆਂ ਉਹ ਜਿਹੜੀ ਸ਼ੂਗਰ ਹੈ ਮੰਨ ਲਓ ਬੰਦੇ ਦੀ 400 ਸ਼ੂਗਰ ਹੈ ਦਵਾਈ ਦਿੱਤੀ ਸ਼ੂਗਰ ਬੰਦਾ ਕਹਿੰਦਾ 180 ਆ ਗਈ 150 ਆ ਗਈ ਡਾਊਨ ਆ ਗਈ ਕਿੱਥੇ ਗਈ ਸ਼ੂਗਰ ਉਹ ਇਵੈਪੋਰੇਟ ਹੋ ਗਈ ਉਹ ਕੀ ਕਰ ਰਹੇ ਕਿਤੇ ਨਾ ਕਿਤੇ ਹੋਰ ਸਾਈਡ 'ਤੇ ਭੇਜ ਰਿਹਾ ਹਾਰਟ 'ਤੇ ਭੇਜਤੀ ਲੀਵਰ 'ਤੇ ਭੇਜਤੀ ਕਿਡਨੀ 'ਤੇ ਭੇਜਤੀ ਅੱਖਾਂ 'ਤੇ ਭੇਜਤੀ ਦਿਮਾਗ 'ਤੇ ਭੇਜਤੀ ਉੱਧਰ ਨੂੰ ਭੇਜਤੀ ਉਹ ਕੀ ਹੈ ਉਹਨਾਂ 'ਤੇ ਸਾਈਡ ਇਫੈਕਟਸ ਆਈ ਜਾ ਰਹੇ ਹੈਗੇ ਬੇਸਿਕਲੀ ਆਪਾਂ ਸ਼ੂਗਰ ਨੂੰ ਹੈਂਡਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜਦਕਿ ਆਪਾਂ ਨੂੰ ਉਸਦੇ ਰੂਟ ਕਾਜ਼ ਦੇ ਹੈਂਡਲ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਉਵੇਂ ਦੀ ਗੱਲ ਹੈ ਵੀ ਆਪਾਂ ਟਾਈਫਾਇਡ ਨੂੰ ਹੈਂਡਲ ਕਰਨ ਦੀ ਬਜਾਏ ਉਸਦੇ ਬੁਖਾਰ ਨੂੰ ਹੈਂਡਲ ਕਰ ਰਹੇ ਉਵੇਂ ਦੀ ਗੱਲ ਹੈ ਵੀ ਟੋਨਸਿਲ ਨੂੰ ਹੈਂਡਲ ਕਰਨ ਦੀ ਬਜਾਏ ਆਪਾਂ ਬੁਖਾਰ ਨੂੰ ਹੈਂਡਲ ਕਰ ਰਹੇ ਉਵੇਂ ਦੀ ਗੱਲ ਹੈ ਵੀ ਨਿਮੋਨੀਆ ਨੂੰ ਹੈਂਡਲ ਕਰਨ ਦੀ ਬਜਾਏ ਆਪਾਂ ਉਸ ਬੁਖਾਰ ਨਿਮੋਨੀਆ ਅੰਦਰ ਛਾਤੀ 'ਚ ਬੈਠਾ
ਆਪਾਂ ਸਿਰਫ ਬੁਖਾਰ ਦੀ ਗੋਲੀ ਦੇਈ ਜਾਣਾ, ਉਹ ਬੰਦਾ ਕਿੰਨਾ ਜਲਦ ਰਹੇਗਾ, ਨਹੀਂ ਸਰਵਾਈਵ ਕਰ ਸਕਿਆ, ਕਿਉਂ? ਕਿਉਂਕਿ ਆਪਾਂ ਰੂਟ ਕਾਜ਼ 'ਤੇ ਨਹੀਂ ਗਏ ਹੈਗੇ। ਇਸ ਲਈ ਮੇਰਾ ਕਹਿਣਾ ਹੈਗਾ ਕਿ ਜਿਹੜੀ ਸ਼ੂਗਰ ਹੈ ਉਹ ਇਟਸੈਲ ਪ੍ਰੋਬਲਮ ਨਹੀਂ ਹੈ, ਪ੍ਰੋਬਲਮ ਤਾਂ ਪਿੱਛੇ ਹੈ, ਉਸਨੂੰ ਆਪਾਂ ਪਕੜੀਏ। ਅਨੀ ਕੁਮਾਰ ਜੀ, ਤੁਸੀਂ ਬੜੀ ਲੰਬੇ ਚੌੜੇ ਤਰੀਕੇ ਨਾਲ ਸਮਝਾਤਾ ਕਿ ਇਹ ਇਨਸੁਲਿਨ ਰਜਿਸਟੈਂਸ ਹੈ, ਆਪਾਂ ਜਿਹੜੀ ਆ ਉਹ ਸ਼ੂਗਰ ਨੂੰ ਟ੍ਰੀਟਮੈਂਟ ਕਰਦੇ ਚਲੇ ਜਾ ਰਹੇ ਹਾਂ, ਸ਼ੂਗਰ ਦੀਆਂ ਦਵਾਈਆਂ ਲੈਂਦੇ ਜਾ ਰਹੇ ਹਾਂ, ਪਰ ਸਵਾਲ ਇੱਥੇ ਪੈਦਾ ਹੁੰਦਾ ਕਿ ਆਮ ਆਦਮੀ ਨੂੰ ਇਸ ਚੀਜ਼ ਦਾ ਨਹੀਂ ਪਤਾ। ਇਹ ਆਪਾਂ, ਮੈਂ ਤੁਹਾਡੇ ਵਰਗੇ ਬੰਦਿਆਂ ਨਾਲ ਜੁੜ ਜਾਂਦਾ ਤਾਂ ਮੈਨੂੰ ਪਤਾ ਲੱਗ ਗਿਆ ਮਾੜਾ ਮੋਟਾ, ਆਮ ਬੰਦੇ ਨੂੰ ਨਹੀਂ ਪਤਾ। ਆਮ ਬੰਦੇ ਨੇ ਜੋ ਉਸਨੂੰ ਸਿਮਟਮ ਨਜ਼ਰ ਆ ਗਏ ਜਾਂ ਜੋ ਹੁਣ ਤੱਕ ਉਹਨੇ ਸੁਣਿਆ ਉਹਦੇ ਬਾਰੇ ਉਹ ਟ੍ਰੀਟਮੈਂਟ ਕਰਵਾ ਰਿਹਾ। ਮੰਨ ਲਿਆ ਵੀ ਉਹਨੇ ਉਹਨੂੰ ਜਦੋਂ ਟੈਸਟ ਕਰਵਾਉਣ ਜਾਏਗਾ ਤਾਂ ਉਹਨੂੰ ਇਹ ਨਹੀਂ ਦੱਸਿਆ ਜਾਏਗਾ ਕਿ ਇਹ ਤੇਰਾ ਇਨਸੁਲਿਨ ਰਜਿਸਟੈਂਸ ਆ, ਉਹਨੂੰ ਇਹ ਦੱਸਿਆ ਜਾਏਗਾ ਤੇਰੀ ਸ਼ੂਗਰ ਵਧੀ ਹੋਈ ਹੈ। ਅਤੇ ਫਿਰ ਉਹ ਸ਼ੂਗਰ ਵਧੀ ਦਾ ਇਲਾਜ ਕਰਾਉਣ ਜਾਊਗਾ ਨਾ, ਉਹ ਇਹ ਥੋੜ੍ਹੀ ਕਰਾਉਣ ਜਾਊਗਾ ਵੀ ਇਨਸੁਲਿਨ ਰਜਿਸਟੈਂਸ ਹੈ, ਉਹ ਤਾਂ ਕੋਈ ਉਹਨੂੰ ਦੱਸਦਾ ਹੀ ਨਹੀਂ। ਇਨਸੁਲਿਨ ਰਜਿਸਟੈਂਸ ਹੋਊਗੀ ਬੋਡੀ ਦੇ ਅੰਦਰ, ਇਹ ਕਿਵੇਂ ਪਤਾ ਲੱਗੇਗਾ? ਇਹ ਵੀ ਤਾਂ ਬਿਲਕੁਲ, ਦੇਖੋ ਬਹੁਤ ਤੁਹਾਡਾ ਸੋਹਣਾ ਸਵਾਲ ਹੈਗਾ। ਇਨਸੁਲਿਨ ਰਜਿਸਟੈਂਸ ਜਦੋਂ 10-15 ਸਾਲ ਪਹਿਲਾਂ ਸ਼ੂਗਰ ਹੋਣ ਤੋਂ ਪਹਿਲਾਂ ਹੀ ਆਪਣੇ ਸਿਮਟਮ ਦੇਣ ਲੱਗ ਜਾਂਦੀ ਹੈ। ਮੰਨ ਲਓ ਖਾਣਾ ਖਾ ਰਹੇ ਹਾਂ, ਖਾਣਾ ਖਾ ਕੇ ਤਸੱਲੀ ਨਾ ਹੋਣਾ, ਹੋਰ ਲਿਆਓ ਕੁਛ, ਬੰਦਾ ਕਹਿੰਦਾ ਨਾ ਵੀ ਢਿੱਡ ਤਾਂ ਭਰ ਗਿਆ, ਨੀਤ ਨਹੀਂ ਭਰੀ, ਉਹਦਾ ਮਤਲਬ ਕਿ ਇਨਸੁਲਿਨ ਰਜਿਸਟੈਂਸ ਸਟਾਰਟ ਹੋ ਗਈ। ਰੋਟੀ ਖਾ ਕੇ ਸੁਸਤੀ ਆ ਜਾਣੀ, ਸੋਣਾ, ਥੋੜ੍ਹਾ ਰੋਟੀ ਖਾ ਕੇ ਸੋਣਾ ਹੀ ਚਾਹੀਦਾ, ਆਪਣੇ ਟ੍ਰੈਂਡ 'ਚ ਹੀ ਬਣ ਗਿਆ, ਇਨਸੁਲਿਨ ਰਜਿਸਟੈਂਸ ਹੈ। ਰਾਤ ਨੂੰ ਵਾਰ ਵਾਰ ਪਿਸ਼ਾਬ ਆਉਣਾ, ਇਨਸੁਲਿਨ ਰਜਿਸਟੈਂਸ ਹੈ। ਬੈਲੀ ਫੈਟ ਹੋਣਾ, ਇਨਸੁਲਿਨ ਰਜਿਸਟੈਂਸ ਹੈ। ਹਾਂ, ਜੋ ਵੀ ਹੈ ਦੇਖੋ, ਹਾਂ ਬੇਸਿਕਲੀ ਜਿਹੜਾ ਇਨਸੁਲਿਨ ਆਈ ਆਰ ਦਾ ਸਿਮਟਮ ਹੈ, ਬੈਲੀ ਫੈਟ ਹੈ, ਠੀਕ ਹੈ ਨਾ, ਫਟੀਕ, ਥਕਾਵਟ ਰਹਿਣਾ, ਉਂਝੋ ਥੱਕ ਕੇ ਗਿਰੇ ਰਹਿਣਾ। ਮੈਂ ਉਹਨੂੰ ਕਹਿੰਦਾ ਹੋਣਾ ਬੀਨ ਢਿੱਡ, ਮਤਲਬ ਹੇਠੋਂ ਦੌਲਤਾਂ ਉਪਰੋਂ ਮੋਟਾ ਜਿਹਾ ਢਿੱਡ। ਹਾਂ, ਮੈਡੀਕਲੀ ਉਸਨੂੰ ਪੋਰਟ ਵੈਲੀ ਸਿੰਡਰੋਮ ਕਹਿੰਦੇ, ਪੋਰਟ ਵੈਲੀ ਸਿੰਡਰੋਮ ਕਹਿੰਦੇ ਹੈਗੇ, ਠੀਕ ਹੈ ਨਾ। ਬਹੁਤ ਸਾਰੇ ਸਿਮਟਮ ਹੈ, ਬ੍ਰੇਨ ਕਲੀਅਰ ਥਿੰਕਿੰਗ ਨਹੀਂ, ਡਿਪਰੈਸ਼ਨ, ਫਟੀਕ, ਅੱਖਾਂ ਦੀ ਵਿਜ਼ਨ ਦਾ ਲੋਸ ਹੋਣਾ, ਉਹ ਬੰਦਾ ਕਹਿੰਦੇ ਕਹਿਣ ਲੱਗ ਜਾਂਦੇ ਨਾ ਵੀ ਉਹ ਬਜ਼ੁਰਗ ਹੋ ਗਏ ਨਾ, ਹੁਣ ਤਾਂ ਦਿਮਾਗ ਭੁੱਲਣ ਲੱਗਿਆ। ਐਕਚੁਅਲੀ ਦਿਮਾਗ ਨਹੀਂ ਭੁੱਲ ਰਿਹਾ, ਉਹ ਇਨਸੁਲਿਨ ਰਜਿਸਟੈਂਸ ਹੈ। ਬਹੁਤ ਸਾਰੇ ਸਿਮਟਮ ਬੋਡੀ ਦਿੰਦੀ ਹੈ, ਸਟੈਮਿਨਾ ਨਾ ਰਹਿਣਾ, ਥੋੜ੍ਹੀ ਜਿਹੀ ਤੁਹਾਨੂੰ ਥੱਕ ਜਾਣਾ, ਹਰ ਜਗ੍ਹਾ ਕੰਮ 'ਚ ਮਨ ਨਾ ਲੱਗਣਾ, ਚਿੜਚਿੜਾਪਨ ਹੋ ਜਾਣਾ। ਹਨੀ ਕੁਮਾਰ ਜੀ, ਜਿੰਨੇ ਤੁਸੀਂ ਦੱਸ ਰਹੇ ਹੋ ਇਹਦੇ ਵੀ ਇਹੋ ਜਿਹੇ ਕਈ ਸਿਮਟਮ ਜਿਹੜੇ ਨੇ ਉਹ ਲੀਵਰ ਫੈਟੀ ਹੋਣ ਦੇ ਵਿੱਚ ਵੀ ਸਾਹਮਣੇ ਨਿਕਲ ਕੇ ਸਾਹਮਣੇ ਆਉਣਗੇ। ਇਹੋ ਜਿਹੇ ਕਈ ਸਿਮਟਮ ਜਿਹੜੇ ਨੇ ਹੁਣ SGOT ਜਿਹੜਾ ਜੇ ਵਧਿਆ ਹੋਵੇ, SGPT ਵਧਿਆ ਹੋਵੇ ਤਾਂ ਵੀ ਬੰਦੇ ਨੂੰ ਥਕਾਵਟ ਰਹਿਣ ਲੱਗ ਜਾਂਦੀ, ਬੁਰਾ ਹਾਲ ਹੋਣ ਲੱਗ ਜਾਂਦਾ, ਹੈ ਨਾ। ਇਹੋ ਜਿਹੇ ਸਿਮਟਮ ਜਿਹੜੇ ਨੇ ਹੋਰ ਬਹੁਤ ਸਾਰੀਆਂ ਬਿਮਾਰੀਆਂ ਦੇ ਵਿੱਚ ਨਿਕਲ ਕੇ ਆਉਂਦੇ ਨੇ। ਉਹ ਬੰਦਾ ਕਨਫਿਊਜ਼ ਹੋ ਜਾਏਗਾ ਕਿ ਮੈਨੂੰ ਉਹ ਬਿਮਾਰੀ ਹੈ ਕਿ ਮੈਨੂੰ ਇਨਸੁਲਿਨ ਰਜਿਸਟੈਂਸ ਹੈ, ਇਹ ਤਾਂ ਆਪਾਂ ਨੂੰ ਟੈਸਟ ਤੋਂ ਬਾਅਦ ਹੀ ਪਤਾ ਲੱਗੇਗਾ ਨਾ। ਬਿਲਕੁਲ ਬਿਲਕੁਲ, ਬੜੇ ਤੁਸੀਂ ਕੁਐਸਚਨ ਜ਼ਬਰਦਸਤ ਕਰ ਰਹੇ ਹੋ। ਦੇਖੋ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਜਦੋਂ ਆਪਣੇ ਸਰੀਰ 'ਚ ਇਨਸੁਲਿਨ ਵੱਧ ਗਈ, ਫਿਰ ਰਹੀ ਆਪਣੇ ਬਲੱਡ 'ਚ ਫਿਰ ਰਹੀ ਹੈ, ਉਸਨੇ ਜਿੱਥੇ ਵੀ ਜਾਣਾ ਉੱਥੇ ਆਪਣਾ ਜ਼ਹਿਰ ਛੱਡ ਦੇਣਾ, ਅਤੇ ਉਹ ਲੀਵਰ 'ਚ ਵੀ ਜਾਏਗੀ। ਜਿਹੜਾ ਫੈਟੀ ਲੀਵਰ ਹੈ ਉਹ ਕੀ, ਉਹ ਵੀ ਤਾਂ ਇਨਸੁਲਿਨ ਰਜਿਸਟੈਂਸ ਦੀ ਪ੍ਰੋਬਲਮ ਹੈ। ਫਿਰ ਗੱਲ ਤਾਂ ਉੱਥੇ ਆ ਗਈ ਨਾ, ਇਨਸੁਲਿਨ ਰਜਿਸਟੈਂਸ ਦੀ ਪ੍ਰੋਬਲਮ ਤਾਂ ਆ ਗਈ, ਪਰ ਨਾਮ ਜਿਹੜਾ ਉਹਨੂੰ ਫੈਟੀ ਲੀਵਰ ਦਿੱਤਾ ਗਿਆ, ਇਹਨੂੰ ਸ਼ੂਗਰ ਦਿੱਤਾ ਗਿਆ, ਦੋਨਾਂ ਦੇ ਵਿੱਚ ਫਰਕ ਆ ਗਿਆ ਨਾ, ਇਹਨੂੰ ਸ਼ੂਗਰ ਦਿੱਤਾ ਗਿਆ। ਆਮ ਬੰਦੇ ਨੂੰ ਨਹੀਂ ਪਤਾ, ਮੈਂ ਫਿਰ ਇੱਥੇ ਗੱਲ ਕਰ ਰਿਹਾ, ਆਮ ਬੰਦੇ ਨੂੰ ਇਹ ਚੀਜ਼ ਦਾ ਨਹੀਂ ਪਤਾ ਕਿ ਫੈਟੀ ਲੀਵਰ ਅਤੇ ਸ਼ੂਗਰ ਅੱਡ ਅੱਡ ਬਿਮਾਰੀਆਂ ਨਹੀਂ ਹੈਗੀਆਂ, ਇਹਦੀ ਜੜ੍ਹ ਜਿਹੜੀ ਆ ਉਹ ਪਿੱਛੇ ਸ਼ੂਗਰ ਹੀ ਪਈ ਹੈ, ਕਿਉਂਕਿ ਸ਼ੂਗਰ ਨੇ ਹੀ ਗੜਬੜ ਕੀਤੀ, ਤਾਂ ਹੀ ਜੋ ਆਪਾਂ ਨੇ ਇਨਸੁਲਿਨ ਨਹੀਂ, ਮਤਲਬ ਕਹਿਣ ਤੋਂ ਭਾਵ ਹੈ ਵੀ ਬਿਮਾਰੀ ਉਹੀ ਹੈ, ਇਨਸੁਲਿਨ ਰਜਿਸਟੈਂਸ ਨੇ ਹੀ ਗੜਬੜ ਕੀਤੀ, ਤਾਂ ਜਾ ਕੇ ਅੱਗੇ ਫੈਟੀ ਲੀਵਰ ਹੋਇਆ, ਤਾਂ ਜਾ ਕੇ ਫੈਟੀ ਲੀਵਰ ਹੋਇਆ, ਤਾਂ ਉਹੀ ਸਿਮਟਮ ਉੱਧਰੋਂ ਨਿਕਲੇ, ਉਹੀ ਸਿਮਟਮ ਇੱਧਰੋਂ ਵੀ ਨਿਕਲੇ। ਦੇਖੋ ਬਿਲਕੁਲ ਤੁਹਾਡੀ ਗੱਲ ਸਹੀ ਹੈ, ਆਪਾਂ ਬੋਡੀ ਨੂੰ ਲੈਂਦੇ ਹਾਂ ਵੀ ਲੀਵਰ ਇੱਕ ਅਲੱਗ ਚੀਜ਼ ਹੈ, ਪੈਨਕਰ ਅਲੱਗ ਚੀਜ਼, ਅੱਖਾਂ ਇੱਕ ਅਲੱਗ ਚੀਜ਼ ਹੈ, ਪਰ ਬੋਡੀ ਤਾਂ ਇੱਕ ਐਜ਼ ਏ ਹੋਲ ਬੀਇੰਗ ਹੈ। ਮੰਨ ਲਓ ਮੇਰੇ ਉਂਗਲੀ 'ਚ ਸੱਟ ਵੱਜੀ ਹੈ, ਤਾਂ ਇਹ ਥੋੜ੍ਹੀ ਮੇਰੀ ਉਂਗਲੀ ਆਪੀ ਸਾਂਭੇਗੀ, ਮੈਂ ਨਹੀਂ, ਇਹ ਇਸ ਹੱਥ ਨੂੰ ਕੋਈ ਦੁੱਖ ਨਹੀਂ ਹੋ ਰਿਹਾ, ਪੇਨ ਤਾਂ ਫੁੱਲ ਬੋਡੀ ਨੂੰ ਹੋਏਗਾ ਨਾ, ਤਾਂ ਇਹ ਇੰਟਰਲੇਟਡ ਹੈਗਾ। ਹੁਣ ਜਿਵੇਂ ਕੋਈ ਪ੍ਰੋਬਲਮ ਹੁੰਦੀ ਹੈ, ਬੰਦਾ ਕਹਿੰਦਾ ਵੀ ਡੈਥ ਕਿਵੇਂ ਹੋਈ, ਮਲਟੀਪਲ ਔਰਗਨ ਫੇਲੀਅਰ ਹੋਇਆ, ਪਹਿਲਾਂ ਲੀਵਰ ਗਿਆ, ਫਿਰ ਸਾਰੇ ਫੇਫੜਿਆਂ 'ਚ ਪਾਣੀ ਭਰ ਗਿਆ, ਕਿਡਨੀ ਡੈਮੇਜ, ਮਤਲਬ ਕਿ ਉਹ ਇੰਟਰਲੇਟਡ ਹੈਗੇ ਆ। ਜਦੋਂ ਸਰੀਰ ਕਨੈਕਟਡ ਹੈ, 15-20 ਸਾਲ ਪੈ ਕੇ ਸ਼ੂਗਰ ਹੋਣ ਨੂੰ ਲੱਗਦੇ ਹੈ, ਠੀਕ ਹੈ, 15-20 ਸਾਲ ਪਹਿਲਾਂ ਆਈ ਆਰ ਬੰਦੇ ਨੂੰ ਹੋ ਗਈ, ਇਨਸੁਲਿਨ ਰਜਿਸਟੈਂਸ ਹੋ ਗਈ, ਇਨਸੁਲਿਨ ਵੱਧ ਹੋ ਗਿਆ, ਆਈ ਆਰ ਦਾ ਮਤਲਬ ਕਿ ਇਨਸੁਲਿਨ ਬਿਨਾਂ ਕਿਸੇ ਕੰਮ ਤੋਂ ਫਿਰ ਰਹੀ ਹੈ ਉੱਥੇ, ਜਦਕਿ ਉਸਦਾ ਕੀ ਕੰਮ ਸੀਗਾ, ਆਈ ਸੈੱਲ ਦੇ ਨਾਲ ਜੁੜੀ, ਉੱਥੇ ਡਿਗਰੇਡ ਹੋ ਕੇ ਖਤਮ ਹੋ ਜਾਣਾ ਸੀ, ਪਰ ਉਹ ਨਹੀਂ, ਉਦੋਂ ਹੀ ਉਹ ਖੂਨ 'ਚ ਫਿਰ ਰਹੀ ਹੈ, ਖੂਨ 'ਚ ਫਿਰ ਰਹੀ ਹੈ, ਕਿਤੇ ਨਾ ਕਿਤੇ ਡੈਮੇਜ ਕਰੀ ਜੀ, ਜਿੱਥੇ ਵੀ ਜਾ ਰਹੀ ਉੱਥੇ ਡੈਮੇਜ ਕਰ ਰਹੀ ਹੈ, ਥੋੜ੍ਹਾ ਜਿਹਾ ਲੀਵਰ 'ਤੇ ਕੀਤਾ, ਥੋੜ੍ਹਾ ਜਿਹਾ ਬ੍ਰੇਨ 'ਤੇ ਕੀਤਾ, ਥੋੜ੍ਹਾ ਜਿਹਾ ਅੱਖਾਂ 'ਤੇ, ਹਰ ਇਕੱਲੇ ਫੈਟੀ ਲੀਵਰ ਦੀ ਗੱਲ ਨਹੀਂ ਹੈ, ਤੁਸੀਂ ਕੋਈ ਫੈਟੀ ਲੀਵਰ ਵਾਲਾ ਬੰਦਾ ਦਿਖਾ ਦਿਓ, ਉਸ ਸਟੈਮਿਨਾ ਹੋਵੇ, ਨਹੀਂ ਹੋਏਗਾ, ਉਸਦੀ ਅੱਖਾਂ ਦਿਖਾ ਦਿਓ, ਨਹੀਂ ਹੋਏਗੀਆਂ,
ਕਿਡਨੀ ਹੋਏ ਨਹੀਂ ਸਾਰਾ ਉਹੀ ਦੱਸ ਰਹੇ ਹੋ ਜਿਹੜਾ ਇਨਸੂਲਿਨ ਰੈਜ਼ਿਸਟੈਂਸ ਹੁੰਦਾ ਹੈ ਅਤੇ ਉਹੀ ਫੈਟੀ ਲੀਵਰ ਦੇ ਵਿੱਚੋਂ ਵੀ ਹੁੰਦਾ ਹੈ ਇਹ ਆਪਾਂ ਦੇ ਵਿੱਚ ਜੁੜੀਆਂ ਹੋਈਆਂ ਨੇ ਬਿਲਕੁਲ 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 ਦੇਖੋ ਬੇਸਿਕਲੀ ਚਾਹੇ ਫੈਟੀ ਲੀਵਰ ਹੈ ਚਾਹੇ ਇਨਸੂਲਿਨ ਸ਼ੂਗਰ ਹੈ ਤਾਂ ਸੋਰਸ ਤਾਂ ਇੱਕੋ ਹੀ ਹੈ ਨਾ ਇਨਸੂਲਿਨ ਪੁੱਠਾ ਖਾਣਾ ਪੁੱਠਾ ਖਾਣਾ ਹਾਂ ਬਿਲਕੁਲ ਹੁਣ ਚਲੋ ਇਸ ਤਰ੍ਹਾਂ ਫਿਰ ਆਈ ਆਰ ਹੋਈ ਕਿਉਂ ਜਿਵੇਂ ਮੈਂ ਤੁਹਾਨੂੰ ਕਿਹਾ ਵੀ ਆਪਾਂ ਨੂੰ 5 ਗ੍ਰਾਮ ਚੀਨੀ ਚਾਹੀਦੀ ਡੇਲੀ ਦੀ ਉਹ ਵੀ ਜੇ ਆਪਾਂ ਖਾ ਲੈਂਦੇ ਠੀਕ ਹੈ ਨਹੀਂ ਖਾਂਦੇ ਤਾਂ ਬੋਡੀ ਆਪ ਬਣਾ ਲੈਂਦੀ ਹੈ ਬੋਡੀ ਨੂੰ ਇੰਨੀ ਜ਼ਰੂਰਤ ਹੈ ਜਿੰਨੀ ਕੁ ਉਸਨੂੰ ਰਿਕੁਆਇਰਮੈਂਟ ਹੈ ਬੋਡੀ 'ਚ ਮਸ਼ੀਨਰੀ ਲੱਗੀ ਹੈ ਬਣਾਉਣ ਦੀ ਪਰ ਆਪਾਂ ਓਵਰ ਈਟਿੰਗ ਕਰਦੇ ਹਾਂ ਹਰ ਚੀਜ਼ ਕਰਦੇ ਹਾਂ ਰੋਟੀ ਖਾ ਲਈ ਫਿਰ ਕੁਝ ਗੁੜ ਵੀ ਚਾਹੀਦਾ ਰੋਟੀ ਖਾ ਕੇ ਥੋੜ੍ਹੀ ਜਿਹੀ ਆਈਸਕ੍ਰੀਮ ਵੀ ਚਾਹੀਦੀ ਹੈ ਰੋਟੀ ਖਾ ਕੇ ਆਪਾਂ ਨੂੰ ਦੁੱਧ ਵੀ ਚਾਹੀਦਾ ਠੀਕ ਹੈ ਫੂਡ ਆਫਟਰ ਫੂਡ ਫੂਡ ਆਫਟਰ ਫੂਡ ਇਹ ਚੀਜ਼ਾਂ ਆਪਣੀ ਬੋਡੀ ਨੂੰ ਨੁਕਸਾਨ ਕਰਦੀ ਹੈ ਅਤੇ ਕਿਤੇ ਨਾ ਕਿਤੇ ਬਿਮਾਰੀਆਂ ਦੇ ਰੂਪ 'ਚ ਝਲਕਦੀਆਂ ਹੈਗੀਆਂ ਮੈਂ ਹੁਣ ਆਪਾਂ ਸਿੱਧੇ ਸਵਾਲ 'ਤੇ ਆਉਂਦੇ ਹਾਂ ਬਹੁਤ ਕਮਾ ਕੇ ਪੁੱਛ ਲਿਆ ਕੀ ਇਨਸੂਲਿਨ ਰੈਜ਼ਿਸਟੈਂਸ ਦਾ ਵੀ ਕੋਈ ਟੈਸਟ ਹੁੰਦਾ ਇਨਸੂਲਿਨ ਰੈਜ਼ਿਸਟੈਂਸ ਦਾ ਟੈਸਟ ਹੁੰਦਾ ਆਪਾਂ ਹੋਮਾ ਆਈ ਆਰ ਟੈਸਟ ਹੁੰਦਾ ਹੋਮਾ ਆਈ ਆਰ ਟੈਸਟ ਕਹਿੰਦੇ ਉਸਨੂੰ ਲੈਬ 'ਚ ਸਪੈਸੀਫਿਕ ਬੜੀ ਲੈਬ 'ਚ ਜਿਵੇਂ ਨਾ ਆਮ ਲੈਬ 'ਚ ਨਹੀਂ ਹੋਏਗਾ ਲੈਬ 'ਚ ਨਹੀਂ ਕਿਉਂਕਿ ਹਾਰਮੋਨਲ ਟੈਸਟ ਹੈ ਹੋਮਾ ਆਈ ਆਰ ਹੋਏਗਾ ਉਸਦਾ ਟੈਸਟ ਹੋਮਾ ਆਈ ਆਰ ਵੀ ਬਲੱਡ ਦੇ ਵਿੱਚੋਂ ਹੀ ਬਲੱਡ 'ਚ ਬਲੱਡ 'ਚ ਹੀ ਹੁੰਦਾ ਕੀ ਪ੍ਰੋਸੀਜਰ ਹੁੰਦਾ ਹੈ ਟੈਸਟ ਦਾ ਥੋੜ੍ਹਾ ਜਿਹਾ ਇਹ ਵੀ ਦੱਸਦਾ ਜਾਵੇ ਅਤੇ ਕਿਹੜੇ ਬੰਦੇ ਜਿਹੜੇ ਬੰਦੇ ਨੂੰ ਆਹ ਸ਼ੱਕ ਆਹ ਚੀਜ਼ਾਂ ਦਾ ਸ਼ੱਕ ਹੋ ਰਿਹਾ ਉਹ ਇਹਦੇ 'ਚ ਕਲੀਅਰ ਹੋ ਜਾਏਗਾ ਬਿਲਕੁਲ ਬਿਲਕੁਲ ਇਹ ਕਲੀਅਰ ਹੋ ਜਾਏਗਾ ਉਹਨਾਂ ਨੂੰ ਜਿਹੜਾ ਤੁਹਾਡੇ ਨੇੜੇ ਵੀ ਅੱਛੀ ਲੈਬ ਹੈ ਜਿਵੇਂ ਆਪਾਂ ਕਿਸੇ ਨੂੰ ਪੈਟਰਨਾਈਜ਼ ਨਹੀਂ ਕਰਦੇ ਵੀ ਆਹ ਲੈਬ ਕਰਾਓ ਉਹ ਨਹੀਂ ਹੈ ਜਿਹੜੇ ਵੀ ਤੁਹਾਡੇ ਸਾਹਮਣੇ ਵਧੀਆ ਲੈਬ ਉੱਥੇ ਕਹੋ ਵੀ ਮੈਨੂੰ ਸੀਰਮ ਦਾ ਇਨਸੂਲਿਨ ਸ਼ੂਗਰ ਵੀ ਇਨਸੂਲਿਨ ਟੈਸਟ ਕਰਵਾਉਣਾ ਮੇਰੀ ਸ਼ੂਗਰ 'ਚ ਬਲੱਡ 'ਚ ਇਨਸੂਲਿਨ ਕਿੰਨੀ ਹੈ ਉਹ ਤਾਂ ਸ਼ੂਗਰ ਟੈਸਟ ਕਰ ਦੇਗਾ ਨਹੀਂ ਨਹੀਂ ਸ਼ੂਗਰ ਨਹੀਂ ਨਾ ਕਹਿਣੀ ਆਪਾਂ ਨੇ ਆਪਾਂ ਉਹ ਤਾਂ ਕਹਾਂਗੇ ਆਪਾਂ ਸ਼ੂਗਰ ਟੈਸਟ ਕਰਦੇ ਆਪਾਂ ਆਮ ਪੰਜਾਬੀ ਕਹਿੰਦੇ ਵੀ ਮੇਰੀ ਸ਼ੂਗਰ ਟੈਸਟ ਕਰਦੇ ਆਪਾਂ ਕਹਿੰਦੇ ਇਨਸੂਲਿਨ ਟੈਸਟ ਕਰਾਉਣੀ ਹੁਣ ਜਿਵੇਂ ਆਪਾਂ ਵਿਟਾਮਿਨ D3 ਟੈਸਟ ਕਰਾਉਣ ਜਾਂਦੇ ਹਾਂ ਉਹ ਮੈਂ ਕਹਿੰਦਾ ਮੇਰੀ ਸ਼ੂਗਰ ਟੈਸਟ ਕਰਾ ਦੇ ਜਾਂ ਹੋਮਾ ਆਈ ਆਰ ਲਿਖ ਲਓ HOMAIR ਆਈ ਆਰ ਇਨਸੂਲਿਨ ਰੈਜ਼ਿਸਟੈਂਸ ਇਹ ਟੈਸਟ ਦਾ ਪੂਰਾ ਨਾਮ ਹੈ ਉਹ ਕਰਾ ਲਓ ਔਰ ਇਸ ਟੈਸਟ ਦੇ ਵਿੱਚ ਆਪਾਂ ਨੂੰ ਸ਼ੂਗਰ ਤੋਂ ਪਹਿਲਾਂ ਵੀ ਪਤਾ ਲੱਗ ਜਾਏਗਾ ਵੀ ਆਪਾਂ ਨੂੰ ਸ਼ੂਗਰ ਹੋਣ ਵਾਲੀ ਬਿਲਕੁਲ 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 ਅਤੇ ਦੂਸਰੀ ਗੱਲ ਹੈ ਮੈਂ ਇੱਕ ਹੋਰ ਸਿੱਧੀ ਗੱਲ ਕਰਨਾ ਚਾਹੂੰ ਕਿਉਂਕਿ ਆਪਾਂ ਸਾਰੇ ਦੇਸੀ ਬੰਦੇ ਹੈ ਨਾ ਉਸ ਟੈਸਟ ਦੇ ਚੱਕਰ 'ਚ ਵੀ ਪੈਣ ਦੀ ਜ਼ਰੂਰਤ ਨਹੀਂ ਹੈ ਆਹ ਸਿਮਟਮ ਦੇਖੋ ਵੀ ਤੁਸੀਂ ਥਕਾਵਟ ਫੀਲ ਹੋ ਰਹੀ ਹੈ ਵਾਰ ਵਾਰ ਖਾਣ ਦਿਲ ਕਰਦਾ ਰੋਟੀ ਖਾ ਕੇ ਤਸੱਲੀ ਨਹੀਂ ਹੁੰਦੀ ਉਹਨਾਂ ਬੰਦਿਆਂ ਨੂੰ ਕਹਿ ਰਿਹਾ ਜਿਹੜੇ ਬੰਦਿਆਂ ਨੇ ਸਿਮਟਮ ਤਾਂ ਹੋ ਗਏ ਪਰ ਉਹ ਕਲੀਅਰ ਕਰਨਾ ਚਾਹ ਰਹੇ ਨੇ ਵੀ ਵਾਕਈ ਮੈਨੂੰ ਹੈਗੀ ਹੈ ਜਾਂ ਮੈਨੂੰ ਤੱਕ ਹੋਰ ਕੋਈ ਸ਼ੱਕ ਹੋ ਰਿਹਾ ਉਹ ਕੀ ਪਤਾ ਮੇਰਾ ਕੁਝ ਹੋਰ ਪਿੱਛੇ ਕੋਈ ਗੜਬੜ ਹੋ ਰਹੀ ਹੋਵੇ ਕਿ ਬੋਡੀ ਦੇ ਕਿਸੇ ਹੋਰ ਅੰਗ 'ਚ ਕੁਝ ਗੜਬੜ ਹੋ ਰਹੀ ਤਾਂ ਮੈਨੂੰ ਆਹ ਸਿਮਟਮ ਤਾਂ ਨਿਕਲ ਉਹ ਇਸ ਕਰਕੇ ਉਹ ਕਲੀਅਰ ਹੋ ਜਾਏਗਾ ਉਹਦੇ ਨਾਲ ਬਿਲਕੁਲ ਚਲੋ ਇਹ ਟੈਸਟ ਕਰਵਾਉਣਾ ਚਾਹਨ ਕਰਾ ਸਕਦੇ ਨਹੀਂ ਜੋ ਡਾਇਟਰੀ ਸਾਇੰਸ ਵਿੱਚ ਸਿਮਟਮ ਸਫੀਸ਼ੀਐਂਟ ਹੁੰਦੇ ਕਿਸੇ ਬੰਦੇ ਨੂੰ ਡਾਇਗਨੋਸ ਕਰਨ ਵਾਸਤੇ ਕਿੰਨੇ ਕੁ ਮਹਿੰਗਾ ਟੈਸਟ ਹੁੰਦਾ ਜੇ ਇਸ ਚੀਜ਼ ਦਾ ਮੈਨੂੰ ਕੋਈ ਆਈਡੀਆ ਨਹੀਂ ਹੈ ਇਹ ਲੈਬਸ ਦਾ ਕਿਉਂਕਿ ਇਹ ਲੈਬਸ ਡਿਫਰੈਂਟ ਡਿਫਰੈਂਟ ਹਰ ਇੱਕ ਦੇ ਰੇਟ ਹੁੰਦੇ ਆਪਾਂ ਰਾਊਂਡ ਅਬਾਊਟ ਜੇ ਮਹਿੰਗਾ ਮਹਿੰਗਾ ਨੀਅਰ ਅਬਾਊਟ 2000 ਪਲੱਸ ਹੈ ਮਤਲਬ ਘੱਟੋ ਘੱਟ ਦਿਮਾਗ 'ਚ ਤਾਂ ਨਿਕਲ ਜਾਏਗਾ ਨਾ ਹਾਂ ਬਿਲਕੁਲ ਬਿਲਕੁਲ 2000 ਐਂ ਤਾਂ ਹੁਣ MRI ਸਕੈਨਾਂ ਵਗੈਰਾ ਵੀ ਤਾਂ ਕਰਾਉਂਦੇ ਨੇ ਲੋਕ ਬਿਲਕੁਲ ਬਿਲਕੁਲ ਹਾਂਜੀ ਹਾਂ ਅੱਛਾ ਚਲੋ ਹੁਣ ਬੰਦੇ ਨੇ ਉਹ ਟੈਸਟ ਕਰਵਾ ਲਿਆ ਇਹਦਾ ਵੀ ਕੋਈ ਉਹ ਹੁੰਦਾ ਮਤਲਬ ਇਹਦੇ ਕੋਈ ਨੋਰਮਸ ਹੁੰਦੇ ਨੇ ਵੀ ਇੰਨੇ ਤੱਕ ਹੋਵੇ ਤਾਂ ਇਹ ਹੁੰਦਾ ਇੰਨੇ ਤੱਕ ਹੁੰਦਾ ਇਹਦਾ ਕੁਛ ਹੁੰਦਾ ਨਹੀਂ ਉਸ 'ਚ ਇਹੀ ਲਿਖਿਆ ਆ ਜਾਣਾ ਵੀ ਐਕਸੈਸਿਵ ਇਨਸੂਲਿਨ ਹੈ ਜਾਂ ਨਹੀਂ ਹੈ ਬਸ ਇਵੇਂ ਆ ਜਾਂਦਾ ਇਨਸੂਲਿਨ ਵੱਧ ਰਹੀ ਆ ਜ਼ਰੂਰਤ ਨਾਲ ਹਾਂ ਬਿਲਕੁਲ ਬਿਲਕੁਲ ਆ ਜਾਂਦਾ ਖਤਰੇ ਦੀ ਘੰਟੀ ਹੈ ਹਾਂ ਬਿਲਕੁਲ ਬਿਲਕੁਲ ਹਾਂਜੀ ਅੱਛਾ ਚਲੋ ਇਹ ਹੁਣ ਉਦੋਂ ਟੈਸਟ ਦੇ ਵਿੱਚ ਕਲੀਅਰ ਹੋ ਗਿਆ ਫਿਰ ਬੰਦਾ ਕੀ ਕਰੇ ਬਿਲਕੁਲ ਦੇਖੋ ਉਸ ਲਈ ਇਹ ਜਿਵੇਂ ਮੈਂ ਇੱਕ ਰਿਸਰਚ ਪੇਪਰ ਪੜ੍ਹ ਰਿਹਾ ਸੀ ਅਮੈਰੀਕਨ ਐਸੋਸੀਏਸ਼ਨ ਆਫ ਡਾਇਬਟੀਜ਼ ਦੇ ਵਿੱਚ ਉਹ ਰਿਸਰਚ ਪਬਲਿਸ਼ ਹੋਏ ਸੀ ਕਹਿੰਦੇ ਵੀ ਜਿਹੜੀ ਸ਼ੂਗਰ ਹੈ ਨਾ ਇਜ਼ ਕੋਈ ਕਿਓਰ ਪੋਸੀਬਲ ਨਹੀਂ ਹੈ ਐਕਸੈਪਟ ਉਹ ਬੰਦੇ ਜਿਹੜੇ ਆਪਣੇ ਲਾਈਫ ਸਟਾਈਲ ਨੂੰ ਚੇਂਜ ਕਰਦੇ ਹੈ ਹੈਗਾ ਜੀਵ ਨੂੰ ਗੱਠ ਮਾਰ ਲਓ ਉਹੀ ਤਾਂ ਲਾਈਫ ਸਟਾਈਲ ਚੇਂਜ ਹੋਵੇਗਾ ਸਿਰਫ ਉਹੀ ਪੇਸ਼ੈਂਟ ਅਸੀਂ ਸਰਵੇ ਚ ਯਾਰ ਸਾਡੇ ਕੋਲ ਰਿਸਰਚ ਦੇ ਵਿੱਚ ਹੈ ਜਿਨ੍ਹਾਂ ਨੇ ਆਪਣੇ ਲਾਈਫ ਸਟਾਈਲ ਨੂੰ ਠੀਕ ਕੀਤਾ ਇੱਕੋ ਇੱਕ ਇਲਾਜ ਹੈ ਆਈ ਆਰ ਦਾ ਆਪਣੇ ਲਾਈਫ ਸਟਾਈਲ ਨੂੰ ਠੀਕ ਕਰਨਾ ਮੰਨ ਲਓ ਵੀ ਉਹ ਬੰਦਾ ਆਈ ਆਰ ਜਿਹੜਾ ਉਹਦਾ ਹੋ ਗਿਆ ਉਹਨੂੰ 15 ਸਾਲ ਹੋ ਗਏ ਹੈਂ ਹਾਲੇ ਉਹ ਬਿਲਕੁਲ ਨੇੜੇ ਹੈ ਸ਼ੂਗਰ ਉਹਦੀ ਬਾਹਰ ਨਿਕਲਣ ਵਾਲੀ ਹੈ ਅਤੇ ਉਹਨੂੰ ਪਤਾ ਹਾਂ ਉਹਨੂੰ ਪਤਾ ਲੱਗਾ ਪ੍ਰੀ ਡਾਇਬਟਿਕ ਹੈਗਾ ਉਹਨੂੰ ਪਤਾ ਲੱਗ ਗਿਆ ਵੀ ਮੈਂ ਪ੍ਰੀ ਡਾਇਬਟਿਕ ਹੋ ਗਿਆ ਬਾਈ ਉਸ ਤੋਂ ਬਾਅਦ ਉਹ ਆਪਣੇ ਜੀਵ ਨੂੰ ਗੱਠ ਮਾਰ ਲੈਂਦਾ ਯਾਨੀ ਕਿ ਆਪਣਾ ਸਾਰਾ ਸਿਸਟਮ ਸ਼ੁਰੂ ਕਰ ਠੀਕ ਕਰ ਲੈਂਦਾ ਜਾਂ ਤੁਹਾਡੇ ਵਰਗੇ ਵਿਦਵਾਨਾਂ ਕੋਲ ਆ ਕੇ ਉਹ ਤੁਹਾਡੀ ਸ਼ਰਨ 'ਚ ਆ ਜਾਂਦਾ ਹਰਵਿੰਦਰ ਸਿੰਘ ਜੀ ਦੀ ਸ਼ਰਨ 'ਚ ਆ ਜਾਂਦਾ ਅਤੇ ਉਹ ਆਪਣਾ ਇਲਾਜ ਕਰ ਕਿੰਨੀ ਦੇਰ ਦੇ ਵਿੱਚ ਉਹਦਾ ਸਾਰਾ ਸਿਸਟਮ ਰਿਵਰਸ ਹੋ ਜਾਏਗਾ
ਦੇਖੋ ਪ੍ਰੀ ਡਾਇਬਟੀਜ਼ ਲਈ ਤਾਂ ਬਹੁਤ ਬੜਾ ਆਪਸ਼ਨ ਹੈ, ਜਿਵੇਂ ਆਪਾਂ ਕੋਲ ਏ ਬੀ ਸੀ ਇਵੇਂ ਲਾ ਲਓ, ਏ ਹੈਗਾ ਹੈਲਦੀ ਬੰਦਾ, ਬੀ ਹੈਗਾ ਪ੍ਰੀ ਡਾਇਬਟਿਕ, ਸੀ ਹੈਗਾ ਸ਼ੂਗਰ ਪੇਸ਼ੈਂਟ ਬਿਮਾਰ ਬੰਦਾ। ਠੀਕ ਹੈ, ਜਿਹੜਾ ਬੀ ਹੈ ਪ੍ਰੀ ਡਾਇਬਟਿਕ ਹੈ ਉਸਨੂੰ ਉਸ ਕੋਲ ਚੁਆਇਸ ਹੈ ਵੀ ਉਸਨੇ ਏ ਨੂੰ ਜਾਣਾ ਕਿ ਬੀ ਨੂੰ ਜਾਣਾ, ਸੀ ਨੂੰ ਜਾਣਾ। ਠੀਕ ਹੈ, ਅਤੇ ਪ੍ਰੀ ਡਾਇਬਟਿਕ ਬੜਾ ਆਸਾਨ ਹੈ, 2-4 ਮਹੀਨੇ ਵਿੱਚ ਰਿਵਰਸਲ ਹੈ, ਬੜੀ ਆਸਾਨ ਰਿਵਰਸਲ ਹੈ। 2-4 ਮਹੀਨੇ 'ਚ ਉਹ ਚਲਾ ਗਿਆ ਅਤੇ ਉਹ ਫਿਰ ਉਵੇਂ ਦਾ ਉਵੇਂ ਨਵਾਂ ਬਣ ਜਾਏਗਾ ਜਿਵੇਂ ਦਾ ਉਹ ਧਰਤੀ ਨਿਕਲ ਕੇ ਆਇਆ ਸੀ, ਪਰਮਾਤਮਾ ਵੱਲੋਂ ਆਇਆ ਸੀ, ਜਾਂ ਫਿਰ ਉਹ ਕਾਫੀ ਕੁਛ ਡੈਮੇਜ ਹੋ ਚੁੱਕਿਆ। ਹਾਂ ਦੇਖੋ, ਇਹ ਤਾਂ ਤੁਸੀਂ ਗੱਡੀ ਇੱਕ ਕਾਰ ਸ਼ੋਰੂਮ 'ਚੋਂ ਕਢਾਈ ਹੈ, ਹੈ ਨਾ, ਇੱਕ ਐਕਸੀਡੈਂਟ ਬੋਡੀ ਮਕੈਨਿਕ ਤੋਂ ਵਰਕਸ਼ਾਪ 'ਚ ਰਿਪੇਅਰ ਹੋ ਗਿਆ ਹੀ ਹੈ, ਫਰਕ ਹੈ ਤੁਸੀਂ ਤਾਂ ਹੈਗਾ ਫਰਕ ਬਸ। ਦੇਖੋ ਨਵੀਂ ਚੀਜ਼, ਕੁਦਰਤੀ ਚੀਜ਼, ਆਪਾਂ ਗੱਡੀ 'ਚ ਵੀ ਕਹਿੰਦੇ ਵੀ ਇਹ ਕੰਪਨੀ ਫਿੱਟਡ ਹੈ, ਕੰਪਨੀ ਕਲਰ, ਕੰਪਨੀ ਦਾ ਪੇਂਟ ਹੈ, ਹੈ ਨਾ, ਇਹ ਵੀ ਕਹਿੰਦੇ ਨਾ। ਇੱਕ ਚੀਜ਼ ਹੁੰਦਾ ਵੀ ਆਪਾਂ ਬਾਹਰੋਂ ਸੈਟਿੰਗ ਕਰਾਈ ਹੈ। ਮੈਂ ਜੋ ਮੈਂ ਕਹਿਣਾ ਚਾਹ ਰਿਹਾ, ਮੈਂ ਪਬਲਿਕ ਦੇ ਹਿੱਤ ਦੀ ਗੱਲ ਕਰ ਰਿਹਾ, ਮੈਂ ਕਹਿਣਾ ਚਾਹ ਰਿਹਾ ਕਿ ਬੰਦੇ ਦੀ 4 ਮਹੀਨੇ ਬੰਦੇ ਨੇ ਜੀਭ ਨੂੰ ਗੱਠ ਮਾਰੀ ਅਤੇ ਆਪਣਾ ਸਾਰਾ ਕੁਝ ਰਿਵਰਸ ਕਰਕੇ ਸੈਟਿੰਗ ਹੋ ਗਈ ਉਹਦੀ, ਅਤੇ ਉਦੋਂ ਬਾਅਦ ਉਹਨੇ ਜਿਹੜਾ ਉਹ ਆਈ ਆਰ ਟੈਸਟ ਕਰਵਾਇਆ ਅਤੇ ਉਹਦੇ 'ਚੋਂ ਆ ਗਿਆ ਵੀ ਹੁਣ ਉਹ ਇੰਸੂਲਿਨ ਰਜਿਸਟੈਂਸ ਨਹੀਂ ਹੈਗੀ ਉਹਦੀ। ਉਦੋਂ ਬਾਅਦ ਉਹ ਫਿਰ ਜਿਹੜਾ ਉਹ ਗੜਬੜ ਵਾਲੇ ਪਾਸੇ ਚਲਾ ਜਾਂਦਾ ਅਤੇ ਕੀ ਉਹ ਫਿਰ ਦੁਬਾਰਾ ਉਹ ਮਹੀਨੇ ਦੇ ਵਿੱਚ ਵਿੱਚ ਵੀ ਗੜਬੜ ਦੇ ਵਿੱਚ ਫਿਰ ਉਹ ਆ ਜਾਏਗਾ ਕਿ ਫਿਰ ਹੁਣ 15 ਸਾਲ ਲੱਗ ਜਾਣਗੇ? ਤੁਸੀਂ ਸਵਾਲ ਬੜੇ ਜ਼ਬਰਦਸਤ ਕਰ ਰਹੇ, ਬਹੁਤ ਇੰਟੈਲੀਜੈਂਟ ਕੁਸ਼ਚਨ ਹੈ, ਪਬਲਿਕ ਦਾ ਕੁਸ਼ਚਨ ਹੈ। ਦੇਖੋ ਮੇਰੀ ਗੱਲ ਸੁਣੋ, ਆਈ ਆਰ ਹੋਈ ਕਿਉਂ ਸੀ, ਤੁਸੀਂ ਸਵਾਲ ਜਵਾਬ ਦਿਓ। ਆਈ ਆਰ ਹੋਈ ਇਸ ਕਰਕੇ ਸੀ ਕਿਉਂਕਿ ਅਸੀਂ ਜੀਵ ਦੇ ਉੱਤੇ ਕੰਟਰੋਲ ਨਹੀਂ ਕੀਤਾ ਅਤੇ ਉਹ ਬੋਡੀ ਦੇ ਅੰਦਰ ਜਿਹੜੀ ਆ ਉਹ ਇੰਸੂਲਿਨ ਵੱਧਦੀ ਚਲੀ ਗਈ, ਗਲੂਟਨ ਵੱਧਦਾ ਚਲਾ ਗਿਆ, ਇੰਸੂਲਿਨ ਵੱਧਦੀ ਚਲੀ ਗਈ, ਉਹ ਇੰਸੂਲਿਨ ਜਿਹੜਾ ਗਰੋਥ ਫੈਕਟਰ ਵੀ ਹੈਗਾ ਉਹਨੇ ਆਪਣੇ ਸਾਰੀਆਂ ਚੀਜ਼ਾਂ ਵੱਡੀਆਂ ਕਰਨੀਆਂ ਸ਼ੁਰੂ ਕਰਦਾ, ਮੋਟਾ ਕਰਨਾ ਸ਼ੁਰੂ ਕਰਦਾ ਬੰਦੇ ਨੇ, ਉਹ ਸਾਰਾ ਜਿਹੜਾ ਇੰਸੂਲਿਨ ਵਧੀ ਅਤੇ ਉਹਦੇ ਕਰਕੇ ਜਿਹੜਾ ਉਹ ਸੈੱਲ ਨੇ ਮੂੰਹ ਬੰਦ ਕਰ ਲਿਆ ਅਤੇ ਇਸ ਕਰਕੇ ਆਈ ਆਰ ਹੋ ਗਈ। ਬਿਲਕੁਲ, ਹੁਣ ਆਈ ਆਰ ਹੋਈ ਬੰਦੇ ਨੇ 4 ਮਹੀਨੇ ਜੀਵ ਨੂੰ ਤੁਸੀਂ ਜਿਵੇਂ ਕਹਿ ਲਓ ਗੱਠ ਦੇ ਲਈ, ਆਪਾਂ ਕਹਿ ਲਓ ਵੀ ਲਾਈਫ ਸਟਾਈਲ ਠੀਕ ਕੀਤਾ, ਪੰਜਾਬੀ ਭਾਸ਼ਾ ਬੋਲਿਆ ਮੈਂ। ਹਾਂ ਹਾਂ ਕੋਈ ਗੱਲ ਨਹੀਂ, ਆਪਾਂ ਪੰਜਾਬੀ 'ਚ ਬੋਲਦੇ ਹਾਂ। ਜੀਵ ਨੂੰ ਗੱਠ ਦੇ ਲਈ ਆਪਾਂ ਲਾਈਫ ਸਟਾਈਲ ਠੀਕ ਕੀਤਾ 4 ਮਹੀਨੇ, ਠੀਕ ਹੈ, ਹੁਣ 4 ਮਹੀਨੇ ਬਾਅਦ ਫਿਰ ਉਸਨੇ ਲਾਈਫ ਸਟਾਈਲ ਖਰਾਬ ਕਰ ਲਿਆ, ਤਾਂ ਹੁਣ ਬੋਡੀ ਨੂੰ ਪਤਾ ਲੱਗਿਆ ਵੀ ਹੁਣ ਉਹ ਠੀਕ ਹੋ ਗਿਆ। ਬੋਡੀ ਨੇ ਕੀ ਦੇਖਣਾ ਵੀ ਮੈਨੂੰ ਪਹਿਲਾਂ ਤਾਂ 5 ਗ੍ਰਾਮ ਚਿੰਨੀ ਆ ਰਹੀ ਸੀ ਰੋਜ਼, ਹੀ ਠੀਕ ਸੀ ਮੈਂ ਟੋਇਲਟ। ਇੱਥੇ ਤਾਂ ਬੋਡੀ ਬੇਈਮਾਨੀ ਕਰੇਗੀ ਨਾ, ਵੀ ਪਹਿਲਾਂ ਤਾਂ ਉਹਨੇ 15 ਸਾਲ ਲਾ ਲਏ ਵੀ ਉਹਨੂੰ ਜਿਹੜਾ ਇੰਸੂਲਿਨ ਰਜਿਸਟੈਂਸ ਬਣਾਉਣ ਦੇ ਉੱਤੇ, ਅਤੇ ਹੁਣ ਜਦੋਂ ਉਹ ਠੀਕ ਹੋ ਕੇ ਦੁਬਾਰਾ ਆਇਆ ਤਾਂ ਉਹਨੇ ਕਹਿਣਾ ਟੀਮ ਫਿਰ ਚੱਲ ਹੁਣ ਮਹੀਨੇ 'ਚ ਵੀ ਦੁਬਾਰਾ। ਨਹੀਂ ਦੇਖੋ, ਬੋਡੀ ਇੰਨੇ ਤਾਂ ਦੇਖ ਲੈਣਾ, ਇਹ ਤਾਂ ਹਾਰਮੋਨ ਵੀ ਆਪਣੀ, ਹਿਊਮਨ ਬੋਡੀ ਨਥਿੰਗ ਬਟ ਕੈਮੀਕਲ, ਹੈ ਨਾ, ਆਪਾਂ ਕੈਮੀਕਲ ਸਟਰਕਚਰ ਆ ਆਪਣੀ, ਹਰ ਚੀਜ਼ ਕੈਮੀਕਲ, ਜਿਹੜੀ ਮਰਜ਼ੀ ਚੀਜ਼ ਲਾ ਲਓ ਕੈਮੀਕਲ ਹੈ, ਬਾਲ ਹੈ ਕੈਰਾਟਿਨ, ਅਮਾਈਨੋ ਐਸਿਡ, ਕਿਹੜੀ ਮਰਜ਼ੀ ਇਹ ਹੈ ਫੈਟੀ ਐਸਿਡ, ਸਭ ਕੁਝ ਕੈਮੀਕਲ ਹੈ। ਠੀਕ ਹੈ, ਅਤੇ ਹੁਣ ਜਦੋਂ ਬੋਡੀ 'ਚ ਕੈਮੀਕਲ ਜਾ ਰਿਹਾ ਉਸਨੇ ਕੈਮੀਕਲ ਦੇਖ ਲੈਣਾ ਵੀ ਬੋਡੀ ਨੇ ਹਾਰਮੋਨ ਸਿਕ੍ਰੀਟ ਕਰ, ਬੰਦਾ ਨੇ 4 ਮਹੀਨੇ ਵਧੀਆ ਕੀਤਾ ਆਈ ਆਰ ਕਲੀਅਰ ਹੋ ਗਿਆ, ਫਿਰ 4 ਮਹੀਨੇ ਫਿਰ ਲਾਈਫ ਸਟਾਈਲ ਖਰਾਬ ਕਰ ਲਿਆ, ਫਿਰ ਉਹ ਹੋਏਗਾ। ਇਹ ਤਾਂ ਲਾਈਫ ਸਟਾਈਲ, ਕਿਉਂਕਿ ਇੱਕ ਵਾਰ ਬੰਦੇ ਨੂੰ ਆਈ ਆਰ ਹੋ ਗਈ, ਨਹੀਂ ਵੀ ਹੋਈ ਤਾਂ ਵੀ ਹੋ ਜਾਣੀ ਹੈ। ਠੀਕ ਹੈ ਨਾ, ਜਿਸ ਨੂੰ ਇੱਕ ਵਾਰੀ ਆਈ ਆਰ ਹੋ ਗਈ ਕਲੀਅਰ ਕਰ ਲਿਆ ਤਾਂ ਉਸਨੂੰ ਉਸ ਫੀਲਡ 'ਚ ਸਟੇ ਰਹਿਣਾ ਚਾਹੀਦਾ ਹੈ, ਜੇ ਉਸਨੇ ਹੈਲਥੀ। ਇਹ ਦਾ ਸਵਾਲ ਇਹ ਹੈ ਕਿ ਕਿਉਂਕਿ ਉਹਨੇ 15 ਸਾਲ ਪਿਛਲੇ ਪੂਰੀਆਂ ਮੌਜਾਂ ਕਰ ਲਈਆਂ ਅਤੇ ਆਪਣਾ ਉਹ ਖਰਾਬ ਕਰਕੇ ਆ ਗਿਆ, ਹੁਣ ਉਹਦਾ ਇੱਕੋ ਇੱਕ ਹੱਲ ਹੈ ਵੀ ਜੇ ਤੂੰ ਅੱਗੇ ਸ਼ੂਗਰ ਕਨੀ ਨਹੀਂ ਵਧਣਾ ਤਾਂ ਮਿੱਤਰਾ ਫਿਰ ਇਸੇ ਲਾਈਫ ਸਟਾਈਲ 'ਚ ਰਹਿ, ਨਹੀਂ ਤਾਂ ਫਿਰ ਉੱਧਰ ਅੱਗੇ ਵੱਧ ਜਾਏਗਾ। ਇਕੱਲੇ ਸ਼ੂਗਰ ਹੀ ਨਹੀਂ ਹੈ, ਤੁਸੀਂ ਮੈਂ ਬੜੇ ਪੇਸ਼ੈਂਟ ਨੂੰ ਡੀਲ ਕੀਤਾ, ਸ਼ੂਗਰ ਦਾ ਪੇਸ਼ੈਂਟ ਕਦੀ ਸ਼ੂਗਰ ਵਾਸਤੇ ਮਰੇ ਹੀ ਨਹੀਂ। ਤੁਸੀਂ ਦੱਸੋ ਕੋਈ ਯਾਦ ਤੁਹਾਡੀ ਨਿਗਾਹ 'ਚ ਹੋਵੇ, ਧਿਆਨ ਹੋਵੇ, ਸ਼ੂਗਰ ਦਾ ਪੇਸ਼ੈਂਟ ਦੇ ਪੇਸ਼ੈਂਟ ਨੂੰ ਤਾਂ ਹੋਰ ਬਿਮਾਰੀਆਂ ਹੁੰਦੀਆਂ ਨੇ, ਜਿਸ ਤਰ੍ਹਾਂ ਕਿ HIV ਜਿਹੜੀ ਇੱਕ ਵਾਇਰਸ ਹੈ ਉਹ ਆਪਣੇ ਆਪ 'ਚ ਵਾਇਰਸ ਹੈਗਾ, ਉਹਨੇ ਇਮਿਊਨਿਟੀ ਸਿਸਟਮ ਅੰਦਰੋਂ ਖਤਮ ਕਰ ਦੇਣੀ ਹੈ ਅਤੇ ਉਹਨੇ ਕੋਈ ਉਹਨੇ ਖਾਂਸੀ ਨਾਲ ਵੀ ਮਰ ਸਕਦਾ ਬੰਦਾ। ਬਿਲਕੁਲ ਨਹੀਂ, ਚਲੋ ਆਪਾਂ ਉਹ ਉਹ ਵੀ ਠੀਕ ਹੈ, ਪਰ ਮੈਂ ਕੀ ਕਹਿਣਾ ਚਾਹ ਰਿਹਾ ਵੀ ਸ਼ੂਗਰ ਦਾ ਪੇਸ਼ੈਂਟ ਕਦੀ, ਤੁਸੀਂ ਸ਼ੂਗਰ ਕਰਕੇ ਤਾਂ ਮਰੇ ਹੀ ਨਹੀਂ, ਸ਼ੂਗਰ ਦਾ ਪੇਸ਼ੈਂਟ ਮਰਦਾ ਵੀ ਬ੍ਰੇਨ ਐਮਰੇਜ ਹੋ ਗਿਆ, ਵੀ ਬ੍ਰੇਨ ਨਹੀਂ ਕੰਮ ਕਰ ਰਿਹਾ ਸੀ, ਸ਼ੂਗਰ ਦਾ ਪੇਸ਼ੈਂਟ ਮਰਦਾ ਵੀ ਕਿਡਨੀ ਡੈਮੇਜ ਹੋ ਗਏ, 99 ਸ਼ੂਗਰ ਦਾ ਪੇਸ਼ੈਂਟ ਮਰਦਾ ਵੀ ਹਾਰਟ ਅਟੈਕ ਹੋ ਗਿਆ। ਇਹ ਤਾਂ ਕਦੀ ਹੋਇਆ ਨਹੀਂ ਵੀ ਬੰਦੇ ਨੂੰ ਸ਼ੂਗਰ ਸੀ, 400 ਸ਼ੂਗਰ ਸੀ, ਤਾਂ ਵੀ ਬੋਡੀ ਐਡਜਸਟ ਕਰੀ ਜਾਂਦੀ ਹੈ, ਚਿੰਨੀਓ ਘੁੰਮ ਰਹੀ ਹੈ ਨਾ ਅੰਦਰ, ਸੈੱਲ ਸਲੋ ਹੀ ਹੋ ਰਹੇ ਹੈ ਬਸ, ਪਰ ਜੋ ਡੈਮੇਜ ਆਈ ਆਰ ਕਰ ਰਹੀ ਹੈ, ਇੰਸੂਲਿਨ ਲਗਾਤਾਰ ਪੋਇਜ਼ਨ ਦੇ ਰਹੀ ਹੈ ਸਾਰੇ ਔਰਗਨਸ ਨੂੰ ਲਗਾਤਾਰ, ਜਦੋਂ ਇੰਸੂਲਿਨ ਬੋਡੀ 'ਚ ਸਰਕੂਲੇਟ 10-30 times ਮੋਰ ਇੰਸੂਲਿਨ ਸਕ੍ਰੀਟ ਆਪਣੀ ਬੋਡੀ 'ਚ ਸਰਕੂਲੇਟ ਕਰਦੀ ਹੈ ਜਿਸ ਟਾਈਮ ਆਈ ਆਰ ਹੋ ਜਾਂਦੀ ਹੈ, 10-30 times ਮੋਰ ਇੰਸੂਲਿਨ ਜਦੋਂ ਲੀਵਰ ਕੋਲ ਜਾਂਦੀ ਹੈ, ਲੀਵਰ ਨੂੰ ਪੋਇਜ਼ਨ ਦੇ ਦਿੰਦੀ ਹੈ, ਜਦੋਂ ਕਿਡਨੀ ਜਾਂਦੀ ਕਿਡਨੀ ਨੂੰ ਜ਼ਹਿਰ ਕਰ ਦਿੰਦੀ ਹੈ, ਕਿਡਨੀ 'ਚ ਬਾਲਾਂ ਵਰਗੇ ਬਰੀਕ ਫਿਲਟਰ ਗਲੋਮੇਰੁਲਰ ਫਿਲਟਰ ਹੈ, ਉਹ ਦੇਖੋ ਉੱਥੇ ਆਈ ਆਰ ਇੰਸੂਲਿਨ ਲੱਗ ਰਹੀ ਹੈ, ਤਾਂ ਹਰ ਚੀਜ਼ ਸ਼ੂਗਰ ਦਾ ਪੇਸ਼ੈਂਟ ਕਦੀ ਸ਼ੂਗਰ ਕਰਕੇ ਨਹੀਂ ਮਰਦਾ।
ਉਹ ਮਲਟੀਪਲ ਆਰਗਨ ਫੇਲਿਅਰ ਹਾਰਟ ਅਟੈਕ ਨੈਫਰੋਨਸ ਕਹਿੰਦੇ ਨੇ ਹੈ ਨਾ ਜਿਹੜੇ ਕਿਡਨੀ ਬਿਲਕੁਲ ਬਿਲਕੁਲ ਕਿਡਨੀ ਕਰਕੇ 90% ਕਿਡਨੀ ਕਰਕੇ ਜਾਂਦੇ ਆ ਉਹਨਾਂ ਦੀ ਆਈ ਸਾਈਡ ਚਲੀ ਜਾਂਦੀ ਆ ਹਾਰਟ ਅਟੈਕ ਦੀ ਪ੍ਰੋਬਲਮ ਰਹਿੰਦੀ ਆ ਕੋਲੈਸਟਰੋਲ ਹੈ ਸਾਰੀ ਪ੍ਰੋਬਲਮ ਕੌਣ ਕਰ ਰਿਹਾ ਆਈ ਆਰ ਤਾਂ ਬੇਸਿਕਲੀ ਮੈਂ ਕਹਿੰਦਾ ਡਾਇਟਰੀ ਸਾਇੰਸ ਇਹੀ ਕਹਿੰਦੀ ਹੈਗੀ ਕਿ ਆਪਾਂ ਸ਼ੂਗਰ ਦੇ ਪਿੱਛੇ ਭੱਜਣ ਦੇ ਵਿੱਚ ਆਪਣੀ ਆਈ ਆਰ ਨੂੰ ਠੀਕ ਕਰੀਏ ਆਈ ਆਰ ਦਾ ਮੀਨਸ ਆਪਣੀ ਲਾਈਫ ਸਟਾਈਲ ਨੂੰ ਠੀਕ ਕਰੀਏ ਤਾਂ ਹੀ ਆਪਾਂ ਠੀਕ ਰਹਿ ਸਕਦੇ ਹਾਂ ਕੁੱਲ ਮਿਲਾ ਕੇ ਆਪਣੀ ਇਸ ਡਿਸਕਸ਼ਨ ਦਾ ਜਿਹੜਾ ਉਹਦਾ ਨਿਕਲਦਾ ਇਹ ਹੈ ਕਿ ਆਪਾਂ ਸ਼ੂਗਰ ਦੇ ਪੇਸ਼ੈਂਟ ਨੂੰ ਠੀਕ ਕਰਨ ਦੀ ਦੇ ਪਿੱਛੇ ਭੱਜ ਰਹੇ ਹਾਂ ਜਿਹੜੇ ਪੇਸ਼ੈਂਟ ਆਪਾਂ ਸ਼ੂਗਰ ਦੇ ਪੇਸ਼ੈਂਟ ਨੂੰ ਠੀਕ ਕਰਨ ਲਈ ਵੀ ਉਹਨੂੰ ਸ਼ੂਗਰ ਹੋ ਗਈ ਉਹਨਾਂ ਨੂੰ ਠੀਕ ਕਰਨ ਲਈ ਪਿੱਛੇ ਭੱਜ ਰਹੇ ਹਾਂ ਲੱਖਾਂ ਕਰੋੜਾਂ ਲੋਕ ਇਹੋ ਜਿਹੇ ਨੇ ਹਲੇ ਜਿਹੜੇ ਲਾਈਨ 'ਚ ਲੱਗੇ ਹੋਏ ਨੇ ਜਿਹੜੇ ਕਿ ਸ਼ੂਗਰ ਉਹਨਾਂ ਨੂੰ ਹੋਣ ਵਾਲੀ ਹੈ ਉਹਨਾਂ ਨੂੰ ਵੀ ਬਚਾਉਣ ਦੀ ਲੋੜ ਬਿਲਕੁਲ ਬਿਲਕੁਲ ਦੇਖੋ ਇੰਡੀਆ ਬਾਰੇ ਵਰਲਡ WHO ਦਾ ਤਾਂ ਕਹਿਣਾ ਵੀ ਇਹ ਤਾਂ ਸ਼ੂਗਰ ਦੀ ਰਾਜਧਾਨੀ ਹਰ ਤੀਜੇ ਬੰਦੇ ਨੂੰ ਆਉਣ ਵਾਲੇ 20 ਸਾਲਾਂ ਦੇ ਵਿੱਚ ਉਹਨਾਂ ਨੇ ਕਹਿਤਾ ਜੋ WHO ਨੇ ਵੀ ਇਹ ਸ਼ੂਗਰ ਦੀ ਰਾਜਧਾਨੀ ਬਣਨ ਵਾਲੀ ਜਦਕਿ ਭੇਜਿਆ ਸਾਰਾ ਕੁਝ ਉਹਨਾਂ ਨੇ ਹੀ ਬਾਹਰਲੇ ਕੰਟਰੀਆਂ ਨਹੀਂ ਆਪਣੇ ਜੰਕ ਫੂਡ ਨਹੀਂ ਦੇਖੋ ਪਤਾ ਕੀ ਹੁੰਦਾ ਜ਼ਿੰਮੇਵਾਰੀ ਤਾਂ ਖੁਦ ਐਕਸੈਪਟ ਕਰਨੀ ਪੈਂਦੀ ਹੈ ਜੀਵ ਤੇ ਕੰਟਰੋਲ ਤਾਂ ਆਪਾਂ ਨੂੰ ਖੁਦ ਕਰਨਾ ਪੈਂਦਾ ਲੈ ਜੀ ਤੁਸੀਂ ਇੱਕ ਗੱਲ ਦੇਖੋ ਤੁਸੀਂ ਅਮਰੀਕਾ ਬ੍ਰਿਟੇਨ ਹੋਰ ਕੰਟਰੀਜ਼ 'ਚ ਜਾਓ ਉੱਥੇ ਤਾਂ ਬੁਰਾ ਹਾਲ ਹੈ ਜੀ ਉੱਥੇ ਤਾਂ ਬਹੁਤ ਜ਼ਿਆਦਾ ਸ਼ੂਗਰ ਹੈ ਬਿਲਕੁਲ ਬਹੁਤ ਸ਼ੂਗਰ ਹੈ ਪਰ ਚਲੋ ਆਪਾਂ ਆਪਣੇ ਇੰਡੀਆ ਦੀ ਗੱਲ ਜਾਂ ਆਪਾਂ ਆਪਣੀ ਸਿਹਤ ਦੀ ਗੱਲ ਕਰੀਏ ਆਪਾਂ ਖੁਦ ਆਪਣੀ ਜ਼ਿੰਮੇਵਾਰੀ ਲਈਏ ਆਪ ਸੁਚੇਤ ਹੋਈਏ ਆਪ ਅਲਰਟ ਹੋਈਏ ਤਾਂ ਆਪਣੇ ਆਪ ਨੂੰ ਆਪਾਂ ਬਚਾ ਸਕਦੇ ਹਾਂ ਚਲੋ ਇਹ ਮਤਲਬ ਕਹਿਣ ਤੋਂ ਭਾਵ ਹੈ ਵੀ ਬੰਦੇ ਨੇ ਆਪਣੀ ਇਨਸੁਲਿਨ ਰਜਿਸਟੈਂਸ ਕਨੀ ਧਿਆਨ ਦਿੱਤਾ ਅਤੇ ਜਿਹੜੀ ਉਹ ਉਸ ਤੋਂ ਬਾਅਦ ਆਪਾਂ ਨੂੰ ਮੰਨ ਲਓ ਵੀ ਇੱਕ ਬੰਦੇ ਨੇ ਟੈਸਟ ਕਰਵਾ ਲਿਆ ਆਈ ਆਰ ਟੈਸਟ ਕਰਵਾਇਆ ਆਈ ਆਰ ਟੈਸਟ ਦੇ ਵਿੱਚ ਆ ਗਿਆ ਵੀ ਉਹਦੀ ਸ਼ੂਗਰ ਜਿਹੜੀ ਇਨਸੁਲਿਨ ਵੱਧ ਰਹੀ ਆ ਬੋਡੀ ਦੇ ਅੰਦਰ ਉਸ ਤੋਂ ਬਾਅਦ ਉਹਨੂੰ ਫਿਰ ਹੋਰ ਅੰਗਾਂ ਦਾ ਵੀ ਧਿਆਨ ਕਰਨਾ ਪਏਗਾ ਵੀ ਹੁਣ ਇਹਨੇ ਅਸਰ ਕਿੱਥੇ ਕਿੱਥੇ ਕੀਤਾ ਹੋਇਆ ਬੋਡੀ ਦੇ ਵਿੱਚ ਜੇ ਇਨਸੁਲਿਨ ਰਜਿਸਟੈਂਸ ਹੋਈ ਵੀ ਹੈ ਤਾਂ ਇਹਨੇ ਅਸਰ ਕਿੱਥੇ ਕਿੱਥੇ ਕੀਤਾ ਪਿਆ ਉਹ ਵੀ ਟੈਸਟ ਕਰਵਾਉਣਾ ਚਾਹੀਦਾ ਦੇਖੋ ਮੈਂ ਕਹੂੰਗਾ ਵਹਿਮ ਕਰਨ ਦੀ ਬਜਾਏ ਬੰਦਾ ਰੈਮਡੀ ਕੋਲ ਨਹੀਂ ਚੱਲੀਏ ਦੇਖੋ ਦੋ ਚੀਜ਼ਾਂ ਇੱਕ ਉਂਗਲੀ ਪ੍ਰੋਬਲਮ ਇੱਕ ਸਲਿਊਸ਼ਨ ਹੈ ਕਿਸੇ ਆਪਾਂ ਫੋਕਸ ਕਰਨਾ ਆਪਣੀ ਨਿਗਾਹ ਜੇ ਆਪਾਂ ਕਹੇ ਵੀ ਹਾਈ ਕਿਡਨੀ ਖਰਾਬ ਹੋ ਗਈ ਹਾਈ ਉਹ ਹੋ ਗਈ ਉਹ ਹੋ ਗਈ ਉੱਥੇ ਰੋਣ ਨਾਲ ਕੁਛ ਨਹੀਂ ਬਣਨਾ ਆਪਾਂ ਦੇਖੀਏ ਸਲਿਊਸ਼ਨ ਕੀ ਹੈ ਪਤਾ ਲੱਗਿਆ ਆਈ ਆਰ ਹੈ ਫੋਕਸ ਔਨ ਦਾ ਸਲਿਊਸ਼ਨ ਰੈਮਡੀ ਕਰੋ ਜੀ ਇੰਨੀ ਡੀ ਕੋਈ ਵੱਡੀ ਪ੍ਰੋਬਲਮ ਨਹੀਂ ਹੋਈ ਵੀ ਬੰਦਾ ਮਰੀ ਜਾਊਗਾ ਜੇ ਸਮਾਂ ਰਹਿੰਦੇ ਉਹ ਉਸੇ ਆਪਣੇ ਆਪ ਨੂੰ ਜ਼ਿੰਮੇਵਾਰੀ ਲੈ ਸਕਦਾ ਆਪਣੇ ਆਪ ਦੀ ਆਪਣੀ ਡਾਇਟ ਦੀ ਜ਼ਿੰਮੇਵਾਰੀ ਲੈ ਸਕਦਾ ਆਪਣੀ ਸਿਹਤ ਦੀ ਜ਼ਿੰਮੇਵਾਰੀ ਲੈ ਸਕਦਾ ਹੋ ਸਕਦਾ ਕੀ ਨਹੀਂ ਪੋਸੀਬਲ ਰਿਵਰਸਲ ਜਦ ਅਮੈਰੀਕਨ ਐਸੋਸੀਏਸ਼ਨ ਆਫ ਡਾਇਬਟੀਜ਼ ਕਹਿੰਦੀ ਹੈ ਕਿ ਰਿਵਰਸਲ ਪੋਸੀਬਲ ਹੈ ਪਰ ਉਹੀ ਬੰਦਿਆਂ ਵਾਸਤੇ ਜਿੱਥੇ ਆਪਣਾ ਲਾਈਫ ਸਟਾਈਲ ਠੀਕ ਕਰਦੇ ਲਾਈਫ ਸਟਾਈਲ ਠੀਕ ਕਰ ਲਿਆ ਚਲੋ ਇਹ ਤੁਸੀਂ ਇੱਕ ਅਜਿਹੀ ਜਾਣਕਾਰੀ ਦਿੱਤੀ ਹੈ ਜਿਹੜੀ ਪਬਲਿਕ ਦੇ ਮੈਨੂੰ ਨਹੀਂ ਲੱਗਦਾ ਕਿ ਇਸ ਇੰਨੀ ਹੈਲਦੀ ਡਿਸਕਸ਼ਨ ਜਿਹੜੀ ਹੈ ਕਿਸੇ ਹੋਰ ਮਤਲਬ ਮੁੱਦੇ ਦੇ ਉੱਤੇ ਕਿਸੇ ਨੇ ਹੋਈ ਹੋਣਗੀ ਕਿਉਂਕਿ ਆਪਾਂ ਨੇ ਉਹ ਚੀਜ਼ਾਂ ਕੱਢ ਕੇ ਪਬਲਿਕ ਦੇ ਸਾਹਮਣੇ ਧਰੀਆਂ ਨੇ ਜਿਹੜੀਆਂ ਜਿਸ ਦੇ ਉੱਤੇ ਅੱਜ ਤੱਕ ਵਿਚਾਰਾਂ ਨਹੀਂ ਹੋਣੀਆਂ ਲੇਕਿਨ ਇਸ ਦੇ ਬਾਵਜੂਦ ਵੀ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਸਵਾਲ ਹੋਏਗਾ ਕਿ ਜਿਵੇਂ ਇਨਸੁਲਿਨ ਰਜਿਸਟੈਂਸ ਤੋਂ ਬਾਅਦ 10 ਸਾਲ ਜਾਂ 15 ਸਾਲ ਲੱਗ ਜਾਂਦੇ ਨੇ ਬੋਡੀ ਦੇ ਵਿੱਚੋਂ ਸ਼ੂਗਰ ਬਣਨ ਲਈ ਸ਼ੂਗਰ ਜਿਹੜੀ ਆ ਜਦੋਂ ਸ਼ੂਗਰ ਬੰਦੇ ਨੂੰ ਹੋ ਜਾਂਦੀ ਹੈ ਉਸ ਤੋਂ ਬਾਅਦ ਉਹ ਕਿੰਨੇ ਚਿਰ ਦੇ ਵਿੱਚ ਜਿਹੜੀ ਆ ਪੂਰੀ ਬੋਡੀ ਨੂੰ ਡੈਮੇਜ ਕਰ ਦਿੰਦੀ ਹੈ ਦੇਖੋ ਸ਼ੂਗਰ ਇਵੇਂ ਕੁਛ ਡੈਫੀਨੇਟ ਨਹੀਂ ਹੈ ਇੰਡੀਵਿਜੁਅਲ ਬੋਡੀ ਹੈ ਕਿਵੇਂ ਦਾ ਉਹਦਾ ਮੇਕਅਪ ਮੀਨਸ ਬੋਡੀ ਬਿਲਡ ਹੈ ਕਿਵੇਂ ਦੀ ਉਸਦੀ ਡਾਇਟਰੀ ਹੈ ਕੰਸੀਕੁਐਂਸਿਸ ਹਰ ਚੀਜ਼ ਆਪਾਂ ਨੂੰ ਕੰਸਿਡਰ ਕਰਨੀ ਪੈਂਦੀ ਹੈ ਏਜ ਫੈਕਟਰ ਜੈਂਡਰ ਉਸਦਾ ਐਕਸਰਸਾਈਜ਼ ਸ਼ਡਿਊਲ ਜਾਂ ਉਸਦਾ ਕਿਵੇਂ ਸੀਡੈਂਟਰੀ ਲਾਈਫ ਸਟਾਈਲ ਹੈ ਕੁਛ ਐਕਟਿਵ ਲਾਈਫ ਸਟਾਈਲ ਹੈ ਕਿ ਹਰ ਚੀਜ਼ ਆਪਾਂ ਕਾਊਂਟ ਕਰਦੇ ਹਾਂ ਜੇ ਹਰ ਚੀਜ਼ ਸ਼ੂਗਰ ਦੇ ਇਫੈਕਟ ਦੇ ਵੀ ਉਸਨੂੰ ਕਿੰਨਾ ਇਫੈਕਟ ਕਰੇ ਇਹ ਵੀ ਕਾਊਂਟ ਕਰਦੀ ਹੈ ਠੀਕ ਹੈ ਤਾਂ ਇਹ ਤਾਂ ਫਿਕਸ ਨਹੀਂ ਹੈ ਵੀ ਕਿੰਨਾ ਪਰ ਜ਼ਰੂਰ ਇਹ ਜ਼ਰੂਰ ਹੈ ਕਿ ਸ਼ੂਗਰ ਵਰਗੀ ਇੱਕ ਨਾ ਮੁਰਾਦ ਬਿਮਾਰੀ ਬੰਦੇ ਨੂੰ ਅੰਦਰ ਅੰਦਰ ਗਾਲਦੀ ਹੈਗੀ ਹੈ ਜੇ ਆਪਾਂ ਇਸ ਨੂੰ ਜੜੋਂ ਨਹੀਂ ਪੱਟਿਆ ਜੇ ਸਿਰਫ ਸ਼ੂਗਰ ਪਿੱਛੇ ਭੱਜੀ ਜਾਵਾਂਗੇ ਮੇਰੀ ਸ਼ੂਗਰ 100 ਆ ਜੇ ਉਹ ਬੰਦਾ ਡੈਫੀਨੇਟਲੀ ਬਹੁਤ ਵੱਡੀ ਗਲਤੀ ਕਰ ਰਿਹਾ ਹੈ ਰੀਡਿੰਗ ਡਾਊਨ ਕਰ ਰਿਹਾ ਨਾ ਤੁਹਾਨੂੰ ਸਿਰਫ ਉਹੀ ਉਮੇ ਦੀ ਗੱਲ ਹੈ ਵੀ ਬੰਦੇ ਅੰਦਰ ਨਿਮੋਨੀਆ ਹੈ ਫੇਫੜੇ ਭਰੇ ਪਏ ਆ ਵਾਇਰਸ ਦੇ ਬੈਕਟੀਰੀਆ ਦੇ ਅਤੇ ਉਹ ਸਿਰਫ ਬੁਖਾਰ ਦੀ ਗੋਲੀ ਖਾ ਰਿਹਾ ਵੀ ਮੈਨੂੰ ਬੁਖਾਰ ਨਾ ਹੋਵੇ ਜਦਕਿ ਅੰਦਰ ਫੇਫੜੇ ਡੈਮੇਜ ਹੋ ਰਹੇ ਹੈ ਉਮੇ ਦੀ ਗੱਲ ਹੈਗੀ ਹੈ ਇਸ ਲਈ ਸ਼ੂਗਰ ਦਾ ਧਿਆਨ ਕਰਨਾ ਹੈ ਪਰ ਬੇਸਿਕਲੀ ਆਪਾਂ ਪਿੱਛੇ ਹੀ ਜਾਣਾ ਹੈ ਵੀ ਕਿਉਂ ਸ਼ੂਗਰ ਹੋਈ ਰੂਟ ਕਾਜ ਨੂੰ ਆਪਾਂ ਹੈਂਡਲ ਕਰਨਾ ਕੁਮਾਰ ਜੀ ਤੁਸੀਂ ਬਹੁਤ ਬੇਸ਼ਕੀਮਤੀ ਜਾਣਕਾਰੀ ਦਿੱਤੀ ਹੈ ਅਤੇ ਮੈਨੂੰ ਲੱਗਦਾ ਬਹੁਤ ਸਾਰੇ ਲੋਕ ਜਿਹੜੇ ਤੁਹਾਨੂੰ ਸੰਪਰਕ ਵੀ ਕਰਨਾ ਚਾਹੁੰਦੇ ਹੋਣਗੇ ਫਿਰ ਆਪਣਾ ਨੰਬਰ ਵੀ 62-82-63-2127 62-82-63-2127 ਹਨੀ ਕੁਮਾਰ ਜੀ ਦਾ ਨੰਬਰ ਹੈ
तो इस दे उत्ते तुसी इन्हां नाल सीधा संपर्क कर सकते हो। ये रविंदर सिंह जी वाला काम नहीं है भी तुसी उन्हां नूं वट्सएप ती कॉल करनी है और साउथ अफ्रीका बोले इन्हां नूं सीधे भी फोन कर सकते हो तुसी। ते तुहाडा बहुत बहुत धन्यवाद, तुसी एक अजिही जानकारी धरी है जिस दे उत्ते अज तक विचार नहीं हुई, तो मेरे भी ज्ञान च वाधा होया। तुहाडा बहुत थैंक यू जी। सो सन हनी कुमार जी, IR यानी कि इंसुलिन रजिस्टेंस, इंसुलिन रजिस्टेंस यानी कि तुसी एक जाके इंसुलिन कैरियर है, ट्रक है, शुगर नू लैके जाण वाला ट्रक है, कैरियर है, जांदा उत्थे जाके सैल नू जाके कहिंदा प्रसादा जी दरवाजा खड़का के खोल के सैल दे अंदर जिहड़ा शुगर जांदी है। शुगर जदों 5 ग्राम तक बॉडी दे अंदर रहिंदी है उदों तक वह बॉडी वास्ते अमृत है, लेकिन 5 ग्राम तो उपर ज्यों ही हुंदी है वह बॉडी वास्ते जहर है। दैट मीनस कि जदों भी आपां कुछ बार बार खा रहे हैं 5 ग्राम तो उपर बॉडी के अंदर शुगर वधा रहे हैं, तो वह आपां खाना नहीं खा रहे, अपने बॉडी के एक एक सैल नूं जहर पहुँचा रहे हैं। तो वह जहर सैल अंदर एक मैकेनिज़म है जिहड़ा वह कहिंदा भी जे तुहाडे कोल 5 ग्राम होगी तो तुसीं अपना दरवाज़ा बंद कर लो। तो वह दरवाज़ा बार बार खुलना बार बार बंद करना, आपां अपना दरवाज़ा भी जे बार बार खोलदे बंद करदे हां तो वह भी खराब हो जाता है। तो यह दरवाज़ा जिहड़ा कि आपां खोलनों बंदनों बंद करनों हटदे ही नहीं, तो इस करके वह इंसुलिन रजिस्टेंस हो जाती है, बाहर एक झिल्ली बन जाती है वो उत्ते, उसनों इंसुलिन रजिस्टेंस किया जाता है। तो वह जिहड़ी है अगे सारी बीमारी की जड़ बनती है, क्योंकि बॉडी के अंदर आपां वह सैल कोल गई नहीं, बॉडी के अंदर शुगर आपां पाई जा रहे हैं तो वह फिर अंग डैमेज करने शुरू कर देती है। अज वो जानकारी जिहड़ी है साढ़े सामने रखी गई है कि ये लोड़ सानू शुगर के उत्ते जिहड़ा केंद्रित करन दी तां है ही है, क्योंकि वह बाहर आ चुकी है, क्योंकि वह पता लग गया कि इन्हू शूगर है, लेकिन उस नालों भी वध लोड़ है सानू इंसुलिन रजिस्टेंस के उत्ते ध्यान देने की, क्योंकि असल कारण जिहड़ा इंसुलिन रजिस्टेंस है, असल कारण इंसुलिन रजिस्टेंस नू पैदा करन वाले जिहड़े ने वह माड़े खाने ते साडा लाइफ स्टाइल है। उम्मीद करते हैं कि यह वीडियो भी तुहानू पसंद आई होगी, तो जे पसंद आई है तो इस नू वध तो वध शेयर करो, क्योंकि ये वह बीमारी है, ये वो सिंड्रोम है, ये वो भैड़ है जिदे करके अज साडा जिहड़ा सारा दा सारा समाज जिहड़ा वो वड्डियां वड्डियां बीमारियां दे विच ग्रस्त है। इत्थों तक भी कहा जाता है कि कैंसर नू फीड करन वाली जिहड़ी है वो शुगर हुंदी है, कैंसर नू फीड करन वाली इंसुलिन, ते कैंसर नू भी जिहड़ी कैंसर दा मेन कॉज ही जिहड़ा वो शुगर ते इंसुलिन बणदे ने। ते जदों एड्डियां एड्डियां वड्डियां बीमारियां हो रहियां होण ते उहदे पिछे सिर्फ असी अपनी जवान नू गठ ना मार सकदे होईए, गठ मारन का मतलब जवान नू गठ मारना नहीं हैगा, यानी अपनी खाने पीने ते कंट्रोल करना हैगा। जे आपां खाने पीने ते कंट्रोल ना कर सकते होइए तो फिर आपां नू मौत वल वधणों कोई नहीं बचा सकता। तो जेकर साडियां इन वीडियो नू तुसी शेयर करदे हो वध तो वध लोकां तक हल पहुँचदा है तो वह अपना इलाज खुद करते हैं, या फिर हनी कुमार जी या फिर रविंदर सिंह जी वर्गे एक्सपर्ट्स के नाल संपर्क करके अपना इलाज करवाउंदा है, तो असी समझांगे कि इस वीडियो नूं बनाउण दा मकसद भी कामयाब रहा। साडे चैनल नूं, साडे फेसबुक पेज न्यूज़ एशिया पंजाबी नूं लाइक सबसक्राइब ते फॉलो करना ना भुल्यो। अगली बार फिर हाजिर होवांगे एक नवें मुद्दे एक नवें मेहमान दे नाल, उदों तक मैनूं दिओ इजाज़त, धन्यवाद।